वाहिगुरु जी। गुरु नानक पग पंकज बंदन, पग पंकज बंदन। सिमरो अंगद दोख नेकंदन, अमरदास हिरदय नित त्यावो, हृदय नित त्यावो। श्री गुरु रामदास गुण गावो, गुरु अर्जन विघ्नन के नाशक, विघ्नन के नाशक। हर गोविंद शुभ मत पर काशक, श्री हर राय नमो कर जोरी, नमो कर जोरी। श्री हर कृष्ण मनाए बहोरी, तेग बहादुर परम केर पाला, वाहिगुरु परम केर पाला। श्री गुरु गोबिंद सिंह बेसाला, तरों तरा पर पुन पुन सीसा, वाहिगुरु पुन पुन सीसा। बंदों बार बार जगदीसा, जिसमें अमृत ज्ञान है माणक भक्त वैराग, गुरु ग्रंथ साहिब उदद बंदों करि अनुराग। श्री गुरु शब्द कमाए जिन जीते पंच विकार, तिन संतन को बंदना सिर चरणन पर तार। एक ओंकारा सतगुरु ते प्रसाद सच होए, वाहिगुरु जी की फतेह बिघन बिनाशन सोए, वाहिगुरु जी की फतेह बिघन बिनाशन सोए। वाहिगुरु साहिब जी संत करतार भेद कछ नाही, दृढ़ निश्चय धारो मन माही, धर्म कृत कर वंड सो खाओ, चरण शरण नित इउं जे कुमाओ। संत करतार भेद कछ नाही, वाहिगुरु जी का खालसा, वाहिगुरु जी की फतेह। गुरु गरीब नवाज, पतत पावन भगत वच्छल, कृपा दे खजाने, धन धन साहिब सतगुरु श्री गुरु नानक महाराज, सतगुरां दी साजी निवाजी गुरु सवारी साध संगत जीओ। धन साहिब सतगुरु श्री गुरु नानक पातशाह महाराज जी ने संसार दे अंदर विचरदियां जो जो बख्शिशां कीतियां हन, कौतक वरताए ने पिछले गुजरे हुए समय दे उन्हां प्रसंगां नूं इतिहास कहा जांदा है। साहिब गुरु नानक पातशाह जी दा पवित्र इतिहास असीं लड़ीवार लगातार सरवण कर रहे हां। श्री नानक प्रकाश ग्रंथ दे विच सतगुरां ने महान बख्शिशां कीतियां हन। जिस तरीके दे नाल मेरे सतगुरु पातशाह जी कृपा कीती है, करतारपुर साहिब वसाया मेरे सतगुरु रावी दे किनारे, सतसंगत दा मेरे सतगुरु ने निजम उत्थे तोरिया है। सवा पहर रात रहिंदी तो सवेरे दीवान शुरू हो जांदा है, ते शाम नूं एक पहर रात जांदी तक दीवान सजदे ने। देशां दीआं विदेशां दीआं संगतां मेरे धन गुरु नानक साहिब दे चरणां नूं परसदियां ने, मन मंगियां मुरादां पाउंदियां ने। हुण सतगुरु पातशाह ने बख्शिशां कीतियां हन। जिस तरह मेरे सतगुरां ने गुरसिखी दान बख्शिया, परमेश्वर की प्रेमा भगती का मार्ग दृढ़ करवाया है, सिखां दे गुरु नानक दे सिखां दे प्रसंग आरंभ ने, तो मेरे सतगुरु पातशाह ने कृपा कीती है। सो गुरु चरणां दे विच
असी इस प्रसंग की लड़ी सरवण कर रहे हैं कि धन साहब गुरु नानक पातशाह जी जो बख्शिश करते हैं दीवान सजदा सतगुरु जी अपने गुरता पद ते शोभनिक होंगे चौर तख्त छत्र के मालिक होकर शोभा पाते हैं। जदों सवेरे सवा पहर दा तड़का अमृत वेला हुंदा है एक छोटा जिहा बच्चा आउंदा है ते साहिब गुरु नानक नूं मत्था टेक के ते पिछे हाथ जोड़ के खड़ा हो जांदा है, सारा दीवान सुणदा है। जदों समाप्ति हुंदी ते उत्थों मत्था टेक करके वापस मुड़ जांदा है। गुरसिखां ने पुछिया महाराज भी ये बालक है छोटी उम्र है ते ये किस तरीके नाल आउंदा है। महाराज कहिंदे भाई इसनूं रोक लो पुछ लैंदे। अगले दिन उस बालक नूं रोक लिया सतगुरां दे सन्मुख कीता ते बचन कीते कि बालक ये तेरी जिहड़ी बाल अवस्था है खाण पीण पीण दी है खेलण मलण दी तेरी अवस्था है ते तू इन्ने अमृत वेले उठ के ते आ जाना है नींद नूं त्यागदा है बच्चिआं नूं प्यार हुंदा सौण दा। बच्चा हाथ जोड़ के कहिंदा महाराज मेरी माता ने एक दिन कहा भी पुत्र अग लिया ते अग बाल। कहिंदा मैं लकड़ां रखियां विच अग लाउण दी कोशिश कीती हो वड्डियां लकड़ां नूं अग कित्थे लगे। माता ने देखिया पुत्र छोटियां लकड़ियां थल्ले ला उहनां नूं अग ला। छोटियां नूं कहिंदे अग लाई उत्ते वड्डियां रखियां ते उह अग बल पई। कहिंदा जी मेरे मन च विचार आया अग दा ते काल दा इको जिहा सुभाअ है ते इहदा की पता काल रूप अग कदों शरीर दू लकड़ी नूं आण के लग जावे सण ते उस वेले जे इहो जी गल होवे छोटियां लकड़ां नूं अग पहलां लगी ते फिर बच्चियां नूं तां पहलां काल घेरूगा। इस वास्ते महाराज मैनूं अविचार आई है ते मैं इस वास्ते अमृत वेले महाराज आण के आप जी दी संगत दे दर्शन करके मैं कथा कीर्तन सुणदा। फिर पूछया गया भी बालक तू खड़ा ही रहना है तो तू संगत च बहिंदा नहीं। कहिंदा महाराज मेरी उम्र छोटी है ते जे मैं बैठ गया तो मैनूं नींद आजूगी। मैं खड़ा इसलिए रहना कि मैं सतगुरु पातशाह दे दर्शन भी करी जावां नींद ना आवे ते नाले मैं बचन सुन लवां। इस वास्ते मैं महाराज गुरु की संगत में आण करके इस तरीके दे नाल दर्शन करदा हाँ। तो इत्थे सूरज प्रकाश में नाम नहीं आया बच्चे का, दूसरिया तवारीखा में इस बच्चे का नाम तारू पोपट करके लिखा है तारू पोपट। फिर मेरे सतगुरु पातशाह जी ने बख्शिश की है। होर सिख का प्रसंग असी सुनिया पिछले समय च गुरु चरणों के आया यद नाम से भाई मूला कीड़। सतगुरों का उपदेश सुनिया सिखी धारण की घर चला गया नेक कमाई करदा आए गए गुरसिखां दी सेवा करदा महिमा बहुत होई। एक दिन एक ठग ने चोर ने सिखी दा रूप धारण करके ते सिख विच घर विच आ गया बड़े प्रेम नाल सेवा कीती। जो रात नूं बराज गए ने इस दे घरवाली ने गहने ला करके जिथे रखे वेख ले इसने अद्धी रात नूं गहने चुक ले इसने ते बाहर निकल लगा ते दरवाजे नूं ताला लगा सी। भाई साहब नूं उठाया कि मैं बाहर दी हाजत है मैं बाहर जाना कुंडा खोल दे ताला खोल दे। कहिंदे इत्थे नेरे कित्थे जावेंगा इत्थे घर दे कोने च कर ला सवेरे मैं चक देंगा सफाई कर दूँ। उसने फिर टाला कीता कहिंदा नहीं मैनूं वेहड़े च शर्म आउंदी है ते तूं खोल दे। जिसले भाई साहब जी उठ करके ताला खोलन लगे उहदे कछ विचों गहने डिग पए। हुण शर्म दा मारा चुके ना पर वह सिख यहो जिहा सिदकी सी उसने कहा लै पई आ तेरी चीज़ डिग पई आ चक ला गहने चुक के आप उन्हूं फड़ा दिते ताला खोल दिता वो चला गया। फिर सिख सौं गया सवेरे जिसले बीबी उठी उसने देखिया मेरे गहने है नहीं। वो कहिंदी भी मेरे तो गहने चोरी हो गए नहीं लभदे नहीं कितें भी। कहिंदे सिख कदे चोरी नहीं करता वो तो कितें रात नूं कोई चोर आया होना है ते गहने लै गया होना है ते सिख ने शर्म दे मारे ने सोचा कि मेरा नान लग जाए तां चला गया सब कुछ जानदा बुझदा भी इउं जिहड़ा असीं टाला कीता। ते जदों सतगुरु पातशाह जी ने दर्शन कर लई धन गुरु नानक साहब दे चरणां च गया मेरे सतगुरु अंतरजामी जी ने बड़ा अदब कीता ते बचन कीता सिखा तू मेरा पड़दा ढकिया
गुरु का सिख लोग कहते नाम गुरु का पहला आता है। तो तू मेरा पर्दा ढकिया हूँ गुरु तेरा पर्दा लोक परलोक च ढकूगा। बहुत खुशी की गहने उसने घर वाले होर बना दते बरकत गुरु दियाँ बख्शिश हो गई हैं। तो इं सिखी का आदर्श जड़ा है भाई साहब जी उन्होंने पेश किया। इस तो उपरंत गुरु चरणों में सो इस प्रकार भाई पिरथा ते खेड़ा जी आए ने। इन्होंने आके सतगुरु पातशाह नूं बेनती की है सच्चे पातशाह महाराज कृपा करो साढ़े ते रहमत करो। महाराज कहिंदे मंगो की मंगदे हो। इन्होंने कोई लालच नहीं किया दुनिया के पदार्थों का क्या सच्चे पातशाह जी कृपा करो तुहाडे चरणां दी लिब लगी रहे हर वेले सानू ये दात बख्शो। तो सतगुरु जी इस तरीके दे नाल इन्होंने मंग की है सतगुरु सच्चे पातशाह बख्शिश कर रहे हैं इन्हां दे इस प्रकार बेनती नूं प्रवान करके। तो प्यार पूर्वक जो गुरु नानक साहब जी उपदेश देंदे ने इन्हां सिखां नूं साढ़े सारियां नूं उपदेश है गुरु उपदेश सरवण करिए गुरु चरणां च मन जोड़िए मुख पवित्र करदे होए उच्चारण करिए सतनाम श्री वाहिगुरु जी। संत करतार भेद कस नाही। ते सतगुरु जी ने वचन कीता भाई संतां दी संगत करिया करो नेक कमाई करिया करो नाम दा सिमरन करो। तो सतगुरु पातशाह महाराज ने इत्थे संत तों भाव उच्चे जीवन वाले जिवें अज कल हुण कलयुगी संत ने उहनां तों बचना ही पैंदा है। तो महाराज कहिंदे संत विच करतार परमेश्वर विच कोई भेद नहीं हुंदा। इस वास्ते जो उच्चे जीवन वाले नेक करनी वाले ने उन्हां संतां दी संगत करिया करो। जड़ निश्चय धारो मन माही। अपने मन विच इह पक्का निश्चा कर लो तुसीं धर्म कृत कर वंड सो खाओ। तो धर्म दी किरत करिया करो तुहाडी किरत जो रोजी रोटी कमाउणी है उहदे च पाप दी कमाई ना होवे। धर्म की किरत करके उहदे विच वंड के छकिया करो। चरण शरण नित इउं ज्यों जे कमाओ। इउं गुरु दी चरणां दी शरण लाओगे ते ये गुरु दे बचन तुसी कमाउंदे रहोगे। तां सरगुण रूप शरीर पछाणो। तां कहिंदे ने इस प्रकार महाराज कहिंदे भी जिहड़ा साडा शरीर आ ने ये सरगुण रूप जाण लो पछाण लो। शब्द रिदा मम निर्गुण मानो। ते जिहड़ा साडा दित्ता होया शब्द है गुरमंत्र मूल मंत्र है ये साडा हिरदा समझो तुसी निर्गुण रूप है। मिले शरीर बिशर जे से जाव है। जिहड़े शरीर ने शरीरां दा मिलाप जिहड़ा ये कदे न कदे विछुड़दा ही है विजोग हुंदा ही है। शब्द मिले ना बिछरन पाव है। पर जिहड़े शब्द नाल मिल जाणगे गुरु शब्द नाल जुड़ जाणगे क्योंकि शब्द अविनाशी है अविनाशी नाल जुड़ जाणगे उन्हां दा कदे विछोड़ा ना होगा। तिन सुन के श्री नानक बानी। तन गुरु नानक पातशाह दे बचन सुन कर कहना गुरसिखा ने तिस बिद कीन नीक मन मानी। उसे तरह ही चंगा मन के गुरु दा बचन इसे तरह जीवन बना लिया उन्होंने। जीवन मुक्त रुचर पद पावा। बड़ा सुंदर जीवन मुक्ति दा सोहना पद जिहड़ा सी इन्होंने उच्च पदवी जड़ी प्राप्त कर ली है। सतगुर बचन हृदय ठहरावा। क्योंकि इन्होंने गुरु दा बचन गुर का बचन बसा जी नाले अपने दिल च बसा लिया। जान्यो सगरो जगत असारा। पर गुरु दा बचन हृदय च बसा के ते जान लिया पे ए संसार सारा झूठा ही है नासवंत है बहर न प्राप्त पा संसारा। ते मुड़ के इन्हां नूं फिर संसार दे विच नहीं आउणा पिया प्राप्त नहीं जन्म नहीं होया इन्हां दा। कितक समा जब तहां गुजारा। जदों कुछ समा उत्थे गुजारिया गुरु चरणां दे विच एक दिन बैठे मोख उदारा। तां एक दिन मेरे सतगुरु पातशाह जी जो श्रेष्ठ मुक्ति दे दाते गुरु नानक साहिब जी बैठे हुए सन दोहरा पृथ्वी मल सह गल उबे रामा तिड्डी डिड्डी तीन। तो ये तीन गुरु दे सिख ने पृथ्वी मल सहगल है एक रामा डिंडी है इस प्रकार तीसरा इन्हां दे नाल है इस प्रकार पृथ्वी मल सहगल है ते दूसरा रामा रामा डिंडी ये जिहड़े इस प्रकार सो तीन जिहड़े ने इस प्रकार
ਗੁਰੂ ਚਰਨਾਂ ਦੇ ਵਿੱਚ ਆਏ ਹਨ। ਆਏ ਸ੍ਰੀ ਗੁਰਦਰਸਕੋ ਜਗਿਆਸਾ ਮਨ ਲੀਨ, ਮਨ ਵਿੱਚ ਜਗਿਆਸਾ ਧਾਰ ਕਰਕੇ ਗੁਰੂ ਦਾ ਦਰਸ਼ਨ ਕੀਤਾ। ਇਹ ਤਿੰਨ ਸਿੱਖਾਂ ਨੇ ਆਣ ਕੇ ਚੌਪਈ ਬੰਦ ਪਦਾਰ ਬਿੰਦ ਕੋ ਬੈਸੇ, ਸਤਿਗੁਰਾਂ ਦੇ ਚਰਨਾਂ ਤੇ ਨਮਸਕਾਰ ਕਰਕੇ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਹਨ। ਕਿਤਕ ਕਾਲ ਮੈਂ ਬੋਲੇ ਐਸੇ, ਕਿੰਨੇ ਕੁ ਸਮੇਂ ਤੋਂ ਬਾਅਦ ਇਉਂ ਬਚਨ ਕੀਤਾ ਗੁਰੂ ਸਾਹਿਬ ਨਾਲ। ਹਮਕੋ ਇਸ ਬਿਧ ਪੰਥ ਬਤਾਈਏ, ਇਹ ਮਹਾਰਾਜ ਕਿਰਪਾ ਕਰੋ ਸਾਨੂੰ ਇਸ ਤਰ੍ਹਾਂ ਜੀਵਨ ਦਾ ਪੰਥ ਰਸਤਾ ਬਤਾਓ ਦੱਸੋ ਜੀ। ਵਿਸ਼ਨ ਰੂਪ ਮੈਂ ਇੱਕ ਹੋਵੇ ਜਾਈਏ, ਇਹ ਮਹਾਰਾਜ ਅਸੀਂ ਵਿਸ਼ਨ ਰੂਪ ਜੋ ਪਰਮੇਸ਼ਵਰ ਦਾ ਰੂਪ ਹੈ ਉਹਦੇ ਵਿੱਚ ਇੱਕ ਰੂਪ ਹੋ ਜਾਈਏ। ਮਹਾਰਾਜ ਇਹੋ ਜਿਹਾ ਉਪਦੇਸ਼ ਸਾਨੂੰ ਦਿਓ। ਸਹਿਜ ਸੁਖੇਨ ਮੋਖ ਸੋ ਪਾਵੇ, ਜਿਸ ਕਰਕੇ ਅਸੀਂ ਸੁੱਤੇ ਸਿੱਧ ਸੌਖੇ ਹੀ ਮੁਕਤੀ ਨੂੰ ਪ੍ਰਾਪਤ ਕਰ ਲਈਏ, ਵਾਹਿਗੁਰੂ ਵਿੱਚ ਅਭੇਦ ਹੋ ਜਾਈਏ। ਕਠਿਨ ਕਰਮ ਜੇ ਕੌਣ ਕਮਾਵੇ, ਤੇ ਮਹਾਰਾਜ ਜਿਹੜੇ ਕੌਣ ਨੇ ਜਿਹੜੇ ਕਿ ਬਹੁਤੇ ਕਠਿਨ ਕਰਮ ਕਰਦੇ, ਸਾਨੂੰ ਤੇ ਸੌਖਾ ਰਸਤਾ ਦੱਸੋ। ਸੁਣ ਕਰ ਸਤਿਗੁਰ ਬਚਨ ਬਖਾਨੇ, ਸੁਣ ਕਰਕੇ ਤਨ ਮੇਰੇ ਗੁਰੂ ਨਾਨਕ ਸਾਹਿਬ ਜੀ ਨੇ ਬਚਨ ਕੀਤਾ ਇਹਨੂੰ ਸਿੱਖਿਆ ਦੇਣ ਵਾਸਤੇ। ਤ੍ਰੈ ਬਿਧ ਤਪ ਤਪਸੀ ਸਭ ਠਾਂਡੇ ਠਾਣੇ, ਤੋ ਕਹਿੰਦੇ ਭਾਈ ਤਪਸਵੀ ਲੋਕ ਤਿੰਨ ਪ੍ਰਕਾਰ ਦਾ ਤਪ ਸਾਧਦੇ ਹਨ, ਸੁਣੋ। ਦੋਹਰਾ ਨਗਨ ਸ਼ੁਦਾ ਜਲ ਅਗਨ ਸੋ, ਤੋ ਕਹਿੰਦੇ ਨੰਗੇ ਰਹਿਣਾ, ਭੁੱਖੇ ਰਹਿਣਾ, ਅੱਗ ਦੇ ਨਾਲ ਪਾਣੀ ਦੇ ਨਾਲ ਰਹਿ ਰਹਿ ਕੇ ਇਹਦੇ 'ਚ ਤਪ ਕਰਦੇ ਹਨ। ਤਨ ਤਪ ਹੈ ਨਰ ਜੋਏ, ਜਿਹੜੇ ਲੋਕ ਤਨ ਨੂੰ ਤਪਾਉਂਦੇ, ਤਪ ਕਰਨਾ ਜੋ ਸਰੀਰ ਨੂੰ ਕਸ਼ਟ ਦੇਣਾ, ਤਪ ਕਰਨਾ ਤਪਾਉਣਾ ਜੋ ਇਸ ਤਰ੍ਹਾਂ ਨਾਲ ਕਰਦੇ ਹਨ। ਕਹੇ ਤਾਮਸੀ ਤਪ ਇਹ, ਜਿਹੜੇ ਸਰੀਰ ਨੂੰ ਕਸ਼ਟ ਕੋਈ ਵਰਤ ਰੱਖ ਰੱਖ ਕਰਕੇ ਭੁੱਖੇ ਰਹਿੰਦੇ, ਕਈ ਨੰਗੇ ਹੀ ਕਹਿੰਦੇ ਅਸੀਂ ਦਿਗੰਬਰ ਹੀ ਰਹਿਣਾ ਹੈ, ਜੰਗਲਾਂ 'ਚ ਰਹਿਣਾ, ਇਸ ਤਰੀਕੇ ਦੇ ਨਾਲ ਕੋਈ ਜਲ ਪਾਣੀ ਦੇ ਵਿੱਚ ਹੀ ਖੜ੍ਹੇ ਰਹਿੰਦੇ ਨੇ ਇਸ ਪ੍ਰਕਾਰ, ਜਾਂ ਇਸ ਪ੍ਰਕਾਰ ਜਲ ਧਾਰਾ ਕਰਦੇ ਨੇ। ਪੋਹ ਮਾਘ ਦੇ ਦਿਨਾਂ 'ਚ ਕੋਤਰ ਸੋ ਘੜਾ ਸਿਰ 'ਚ ਪਾਉਣਾ, ਉੱਤੇ ਹੀ ਬਰਫ਼ ਜੰਮ ਜਾਂਦੀ, ਤੋ ਕੋਈ ਅਗਨੀ ਦੇ ਨਾਲ ਧੂਣੀਆਂ ਤਾਉਂਦੇ, ਪੂੰਹ ਅਰਤਾਪ ਗੇਰੂ ਕੇ ਵਸਤਰਾ ਜਿਹਨਾਂ ਨੂੰ ਕਿਹਾ। ਅਤੇ ਇਹ ਜਿਹੜੇ ਕਠਿਨ ਤਪ ਹੈ ਇਹਨੂੰ ਤਾਮਸੀ ਤਪ ਕਹੀਦਾ ਹੈ, ਕਿ ਜਿਹੜੀ ਤਪੱਸਿਆ ਤਾਂ ਕਰਨੀ ਪਰ ਤਾਮਸੀ ਤਪ, ਸਰੀਰ ਨੂੰ ਬਹੁਤਾ ਕਸ਼ਟ ਦੇਣਾ ਜੋ ਹੈ। ਕਰਨ ਕਠਿਨ ਹੈ ਸੋਏ, ਇਹਨੂੰ ਕਰਨਾ ਬੜਾ ਭਾਈ ਕਠਿਨ ਹੈ, ਔਖਾ ਕੰਮ ਹੈ ਇਹ। ਚੌਪਈ ਜੇ ਜੁਤ ਕਾਮ ਸੇ ਰਿੱਧ ਸਿੱਧ ਪਾਵ ਹੈ, ਅਤੇ ਜਿਹੜੇ ਇਉਂ ਤਪੱਸਿਆ ਕਰਦੇ ਨੇ ਅਤੇ ਮਨ ਵਿੱਚ ਕੋਈ ਕਾਮਨਾ ਰੱਖ ਕੇ ਕਰਦੇ ਨੇ, ਉਹਨਾਂ ਨੂੰ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਨੇ। ਨਿਸ਼ਕਾਮੀ ਮਨ ਸ਼ੁੱਧ ਹੋਵੇ ਜਾਵ ਹੈ, ਤੇ ਜਿਹੜੇ ਨਿਸ਼ਕਾਮੀ ਹੋ ਜਾਂਦੇ, ਕਾਮਨਾ ਨਹੀਂ ਕਰਦੇ, ਉਹਨਾਂ ਦੇ ਮਨ ਸ਼ੁੱਧ ਹੋ ਜਾਂਦੇ ਹਨ। ਬਹੁਰੋ ਇਸ ਤਪ ਕਾ ਹੰਕਾਰਾ, ਤੇ ਫਿਰ ਸੋ ਕਹਿੰਦੇ ਜਿਹੜੇ ਤਪ ਕਰਦੇ ਉਹਨਾਂ ਨੂੰ ਹੰਕਾਰ ਹੋ ਜਾਂਦਾ, ਵੀ ਅਸੀਂ ਐਡੇ ਵੱਡੇ ਤਪੱਸਵੀ, ਇੰਨਾ ਤਪ ਕੀਤਾ ਹੈ। ਫੁਰ ਆਵਤ ਹੈ ਕੇਤ ਕੁਬਾਰਾ, ਕਿੰਨੀ ਵਾਰੀ ਹੰਕਾਰ ਵੀ ਫੁਰ ਆਉਂਦਾ ਹਿਰਦੇ ਵਿੱਚ ਇਹੋ ਜਿਹੀ ਤਪੱਸਿਆ ਦਾ। ਤਾਂ ਤੇ ਰਜ ਸਤ ਤੁਮ ਤਪ ਕੀਜੈ, ਇਸ ਵਾਸਤੇ ਤੁਸੀਂ ਭਾਈ ਤਮੋ ਗੁਣੀ ਤਪ ਨਹੀਂ ਕਰਨਾ, ਰਾਜ ਸੀ ਤੇ ਸ਼ਾਂਤ ਕੀ ਤਪ ਤੁਸੀਂ ਕਰਿਆ ਕਰੋ। ਹੋਏ ਕਲਿਆਣ ਤਾਪ ਤ੍ਰੈ ਸ਼ੀਜੈ, ਤੁਹਾਡੇ ਤਿੰਨੇ ਤਾਪ ਜਿਹੜੇ ਨੇ ਛਿਜ ਜਾਣਗੇ, ਦੂਰ ਹੋ ਜਾਣਗੇ, ਤੇ ਇਸ ਤਰੀਕੇ ਦੇ ਨਾਲ ਕਲਿਆਣ ਹੋ ਜਾਵੇਗੀ ਤੁਹਾਡੀ। ਕਹੇ ਸੋ ਰਾਜ ਸਤ ਲਖੇ ਨਾ ਕੋ, ਕਹਿਣ ਲੱਗੇ ਸਤਿਗੁਰੂ ਜੀ ਸਾਨੂੰ ਨਾ ਪਤਾ ਰਜੋ ਗੁਣ ਦਾ ਕਿਹੜਾ ਤਪ ਹੈ, ਨਾ ਸਤੋ ਗੁਣ ਤਪ ਦਾ, ਕੋਈ ਭੇਦ ਨਹੀਂ ਪਤਾ ਹੈ। ਭੇਦ ਬਤਾਵੋ ਜਾਣਹਿ ਸੋ, ਤੇ ਤੁਸੀਂ ਕਿਰਪਾ ਕਰਕੇ ਸਾਨੂੰ ਇਹ ਭੇਦ ਸਮਝਾਓ ਤਾਂ ਕਿ ਅਸੀਂ ਜਾਣ ਲਈਏ ਤੇ ਸਮਝ ਕਰਕੇ ਮਹਾਰਾਜ ਅਸੀਂ ਤਪ ਸਾਧਿਆ ਕਰੀਏ। ਦੋਹਰਾ ਰਜੋ ਗੁਣੀ ਤਪ ਸ਼ਾਂਤ ਕੀ ਭਗਤ ਕਹਿਤ ਹੈ ਕਾਹੇ, ਤੋ ਇਹ ਜੋ ਰਜੋ ਗੁਣੀ ਤੇ ਸਤੋ ਗੁਣੀ ਭਗਤੀ ਕਿਸ ਨੂੰ ਕਹਿੰਦੇ ਹਨ, ਸਮਝਾਓ ਸਾਨੂੰ। ਕਰੁਣਾ ਕਰ ਇਹ ਭੇਦ ਜੇ ਸਰਬ ਕਹੋ ਹਮ ਪਾਹੇ, ਕਿਰਪਾ ਕਰੋ ਤੇ ਇਹਨਾਂ ਦਾ ਭੇਦ ਸਾਨੂੰ ਸਮਝਾਓ ਤਾਂ ਕਿ ਸਮਝ ਕੇ ਅਸੀਂ ਆਪਣੇ ਜੀਵਨ ਵਿੱਚ ਇਹ ਇਹੋ ਜਿਹਾ ਤਪ ਕਰ ਸਕੀਏ। ਚਾਉ ਪਈ ਸੁਣ ਸ੍ਰੀ ਮੁਖ ਸੋ ਬਚਨ ਉਚਾਰੇ, ਸੁਣ ਕਰਕੇ ਸਤਿਗੁਰਾਂ ਨੇ ਸੁਭਾਏ ਮਨ ਮੁਖ ਤੋਂ ਬਚਨ ਉਚਾਰਨ ਕੀਤੇ ਹਨ। ਪਰਤੀਏ ਪਿਖਿਅਨ ਨੈਣ ਹਟਕਾਰੇ, ਦੇਖੋ ਭਾਈ ਅੱਖਾਂ ਦੇ ਨਾਲ ਸੋ ਪਰਾਈਆਂ ਔਰਤਾਂ ਦਾ ਤੇ ਮਰਦਾਂ ਦਾ ਰੂਪ ਦੇਖਣ ਤੋਂ, ਮਾੜੀ ਦ੍ਰਿਸ਼ਟੀ ਨਾਲ ਦੇਖਣ ਤੋਂ ਰੋਕਣਾ ਹੈ ਇਸ ਨੂੰ। ਨਿੰਦਾ ਨੁਤ ਨਹਿ ਸ਼ਰਵਣ ਸੁਣਾਵਹੋ, ਤੇ ਕਹਿੰਦੇ ਨੇ ਇਸ ਪ੍ਰਕਾਰ ਕਦੇ ਜ਼ਬਾਨ ਦੇ ਨਾਲ ਨਿੰਦਿਆ ਕਰਨੀ ਨਹੀਂ, ਤੇ ਕੰਨਾਂ ਨਾਲ ਕਦੇ ਨਾ ਕਿਸੇ ਦੀ ਅਣਹੋਈ ਉਪਮਾ, ਨਾ ਕਦੇ ਨਿੰਦਿਆ ਸੁਣਨੀ ਨਹੀਂ ਹੈ। ਕਰ ਚੋਰੀ ਜਾਰੀ ਨਾ ਲਗਾਵਹੋ, ਇਸ ਪ੍ਰਕਾਰ ਆਪਣਾ ਹੱਥ ਤੁਸੀਂ
चोरी यारी नू नहीं लाउणा है। ए माड़े कर्म जड़े हन भैड़े कर्म छड दियो। कब ना कुसंगत पग सो जाइए ते पैरां दे नाल कंदे भी कुसंगत खोटी संगत विच नहीं जाना है। करन कुकर्मन मन ना चलाइए अपने मन नू कुकर्मां वल खोटे कर्मां दे वल चलाउणा नहीं है करन लई। संत दर्श मस्तक चख लावे है ए नेत्र जड़े ने इस प्रकार माड़ी दृष्टि रोकनी है। सतगुरु शांत चित सतगुरां दे दर्शन करन विच नेत्र लाउणे हन। जस गोबिंद नित करण सुनावे है ते कन्ना नू नित गोबिंद परमेश्वर दा जस सुनाउणा गुरु दी संगत विच आके। रसना असत ना बके बहोर ते कदे भी अपनी जबान तो असत झूठ जिहड़ा कदे भी बोलना नहीं है। सिफत परमेश्वर मह नित जोर तो नित अपना मन परमेश्वर दी सिफत जस करन विच जोड़िया करो। सेव दान निज कर सो करना ते देखो अपने हथे नाल सेवा करनी ते दान करना। भाई ये तुहानूं असी राजसी तप दस रहे हां। सत संगत गमने सद चरना ते पैरां दे नाल सदा ही गुरु दे दर्शना वास्ते चलना है। करन राजसी तप इह जानो भाई इस नूं राजसी तप कहिंदा है। ये राजसी तप करना जान लो। सुनो सांत की तप जो बखानो ते देखो भाई हुण तुहानूं दसदे बखियान करके शांत की तप की हुंदा है। ओ सरवण करो नाम गुरु बाणी जिस काल तो जिस काल समय गुरु दी बाणी परमेश्वर दा नाम जड़ा हुंदा होवे सुनत पढ़त नर आलस टाल ते ओ जदों सुनना है जां पढ़ना उदों आलस नहीं आउण देना। सो जड़ा दलिद्र है नींद आलस ए दूर करना है ते परमेश्वर दे नाम नूं परमेश्वर दे जस नूं सुणदिआं सो सावधान होके सुनना है। मन ते समय निकसकत जाई ते उस वेले ध्यान मन ते पहरा देना अपने उत्ते ते उस वेले देखना है कि मन जिहड़ा ये निकल के शरीर विचों किधर नूं जांदा है इस नूं तकना है। बार बार रोकहि बरियाई ते इस नूं मल्लो जोरी जबरदस्ती इनू रोकना है कि जिस वेले गुरु की संगत में बैठना जां नितनेम च बैठना है ध्यान विच बैठना है उस वेले मन जिहड़ा इनू पासे नहीं जान देना है। मन रोकत नह आलस कर ही मन नू रोकण दे विच कदे दलिद्र नहीं करना ढिल नहीं करनी है। मन कर सरमित शब्द मह धर ही ते मन नू थकाउणा जदों मन थक जावे ते शब्द जोड़ना थकाउण तो भाव है कि नितनेम करना है सेवा करनी है सिमरन करना है सतसंगत विच गुरु दा जस सुनना है ते इस पासे मन नूं थका के शब्द विच जोड़ देना है। दोहरा बाज मसाला देव ही कहिंदे देखो जिस तरह जिहड़े घोड़े रखण वाले जदों घोड़े नूं मसाला देंदे हन ज्यों खावे न सोए ते भाई उहन घोड़ा मसाला खांदा नहीं। आपां घरां च पशुआं नूं मसाले देईदे जदों किते कोई गल होवे तां बरसात दे दिनां च मसाला देईदा तो कहिंदे जदों मसाला देंदा घोड़े त्यों मन भरमत दस दसा ते उह मसाला लैंदा नहीं। इसे तरह साडा मन जिहड़ा ने इह कथा कीर्तन विच टिकदा नहीं दसो दिशा विच भटकदा चंचल हुंदा है। शब्द ना प्रेमी होए इह गुरु दे शब्द दा प्रेमी नहीं बनदा है। चौपाई पुन जे ताहे खवावन हारा ते फिर जिहड़ा इस मन रूप घोड़े नूं जिहने मसाला खवाउणा ही है नाम दा कथा कीर्तन दा कर राखत असव बदन मझारा उह की करदा है घोड़े नूं जिहने मसाला देना ही है कि उह शरीर च रोग हो जांदा है फिर मसाला देना पैंदा घोड़ियां नूं भी तो उह की करदे ने फिर सियाणे जिहड़े घोड़े रखण वाले ने कि मसाला दईए ते घोड़ा सुट दिंदा मूँह च रखदा नहीं उह मूँह दे विच की करदे ने भी घोड़े दे मसाला देंदे ने ते उह तों बाद कंडियाला आदिक मूँह च पाउंदे उसदे होए थकत सो खाए मसाला ते उसदा काजा कर दिंदे ने भाव के खिच करके पिछले पासे पूछ वल बन दिंदे ने भी मूँह थले नूं करे ना ते सुट्टे ना उहनूं कहिंदे काजा करना। ਉਹ ਫਿਰ ਆਪਣੇ ਮੂੰਹ ਦੇ ਵਿੱਚ ਇਸ ਪ੍ਰਕਾਰ ਕਰਦਾ ਹੈ ਜਿਸ ਵੇਲੇ ਮਸਾਲਾ ਰੱਖਦਾ ਹੈ ਅਤੇ ਉਹ ਮੂੰਹ 'ਚ ਹਿਲਾਉਂਦਾ ਜਿਸ ਵੇਲੇ ਉਹਦੇ ਮੂੰਹ 'ਚੋਂ ਲਾਰਾਂ ਲੂਰਾਂ ਸਾਰੀਆਂ ਵਗ ਜਾਂਦੀਆਂ ਅਤੇ ਰੇਸ਼ਾ ਨਿਕਲ ਜਾਂਦਾ ਅਤੇ ਉਹ ਤੰਦਰੁਸਤ ਹੋ ਜਾਂਦਾ ਰੋਗ ਨਿਵਰਤ ਹੋ ਜਾਂਦਾ ਹੈ।
ਇਸ ਤਰੀਕੇ ਦੇ ਨਾਲ ਜਿਹੜੇ ਕੋਈ ਸਿਆਣੇ ਘੋੜਿਆਂ ਨੂੰ ਰੱਖਣ ਵਾਲੇ ਇਹ ਤੰਦਰੁਸਤ ਰੱਖਦੇ ਆ। ਰੋਗ ਦੇਹ ਮਿਟ ਜਾਤ ਬਿਸਾਲਾ, ਇਹ ਵੱਡਾ ਭਾਰੀ ਰੋਗ ਜਿਹੜਾ ਹੁੰਦਾ ਹੈ ਉਹ ਘੋੜੇ ਦਾ ਮਿਟ ਜਾਂਦਾ ਹੈ। ਜੇ ਆਲਸ ਕਰ ਨਹੀਂ ਖਵਾਹੇ, ਤੇ ਜੇ ਅਗਰ ਦਲਿੱਦਰ ਕਰਨ ਘੋੜੇ ਨੂੰ ਮਸਾਲਾ ਖਵਾਉਣੀ ਨਾ, ਤਉ ਲਗ ਰੋਗ ਨਾ ਆਸ ਕੋ ਜਾਵਹਿ, ਆਸ ਘੋੜੇ ਦਾ ਫਿਰ ਰੋਗ ਜਾਂਦਾ ਨਹੀਂ ਹੈ। ਹੈ ਮੁਖ ਮੈਂ ਜੋ ਦੀਨ ਮਸਾਲਾ, ਦੇਖੋ ਘੋੜੇ ਦੇ ਮੂੰਹ ਵਿੱਚ ਜਿਹੜਾ ਮਸਾਲਾ ਦਿੱਤਾ ਹੈ, ਸੋ ਪੀ ਡਾਰ ਦੇਤ ਤਤਕਾਲਾ, ਤੇ ਕਹਿੰਦੇ ਉਹ ਵੀ ਝੱਟ ਮੂੰਹ ਚੋਂ ਸੁੱਟ ਦਿੰਦਾ ਹੈ। ਦੋਹਰਾ ਮਨ ਤਰੰਗ ਦੁਰਵਾਸ਼ਨਾ, ਤੇ ਕਹਿੰਦੇ ਇਸੇ ਤਰ੍ਹਾਂ ਸਾਡਾ ਮਨ ਵੀ ਇੱਕ ਘੋੜਾ ਹੈ, ਤੇ ਮਨ ਨੂੰ ਰੋਗ ਕਿਹੜਾ, ਖੋਟੀਆਂ ਵਾਸ਼ਨਾ ਜਿਹੜੀਆਂ ਉੱਪਰ ਦੱਸੀਆਂ ਹਨ। ਦੀਰਘ ਰੋਗ ਸੋ ਜਾਨ, ਤੇ ਵੱਡਾ ਭਾਰੀ ਰੋਗ ਹੋਮੈ ਆਦਿਕ ਦਾ ਹੈ ਇਸਦੇ ਮਨ ਵਿੱਚ। ਸ਼ਬਦ ਧਿਆਨ ਮਹਿ ਜੋਰਨੋ, ਜਿਹੜਾ ਗੁਰੂ ਦੇ ਸ਼ਬਦ ਦੇ ਵਿੱਚ ਧਿਆਨ ਨੂੰ ਜੋੜਨਾ ਹੈ। ਭੇਖਜ ਤਾਂ ਪਹਿਚਾਨ, ਇਹੀ ਇਸ ਦੀ ਦਵਾਈ ਹੈ। ਮਸਾਲਾ ਮਨ ਰੂਪ ਘੋੜੇ ਨੂੰ ਇਹ ਦੇਣਾ ਹੈ ਜਿਹੜਾ ਇਸ ਪ੍ਰਕਾਰ ਗੁਰੂ ਸ਼ਬਦ ਵਿੱਚ ਧਿਆਨ ਜੋੜਨਾ ਹੈ। ਚੌਪਈ ਜਬਹਿ ਸ਼ਬਦ ਨੇ ਮਨ ਸਮਝਾਇਓ, ਜਦੋਂ ਸ਼ਬਦ ਗੁਰੂ ਪਾਤਸ਼ਾਹ ਜੀ ਦਾ ਮਨ ਨੂੰ ਸਮਝਾਉਂਦਾ ਵੀ ਮਨ ਟਿਕ ਕਰਕੇ ਸੁਣੇ, ਜਦੋਂ ਇਹ ਨਹੀਂ ਨਾ ਸਮਝਦਾ। ਬਾਜੇ ਕਰਨ ਬਾਜ ਸੰਭਾਇਓ, ਤੇ ਜਿਤਨਾ ਬਾਜ ਘੋੜੇ ਨੂੰ ਕਾਜਾ ਕਰੀਦਾ ਫਿਰ ਇਸ ਤਰ੍ਹਾਂ ਇਸ ਮਨ ਨੂੰ ਵੀ ਕਾਜਾ ਕਰਾਉਣਾ ਇਸ ਤਰ੍ਹਾਂ ਦੇ ਨਾਲ। ਜਨਮ ਮਰਨ ਕੋ ਰੋਗ ਬਿਦਾਰਾ, ਤਾਂ ਕਹਿੰਦੇ ਕੀ ਹੋਵੇਗਾ, ਇਹਦੀਆਂ ਮਾੜੀਆਂ ਵਾਸ਼ਨਾਵਾਂ ਨੂੰ ਰੋਕਣਾ ਹੈ, ਵਾਰ ਵਾਰ ਗੁਰੂ ਸ਼ਬਦ ਵਿੱਚ ਜੋੜਨਾ ਹੈ। ਜਿੱਦਾਂ ਲਗਾਮ ਪਾ ਕੇ ਕੱਸ ਦਿੱਤਾ ਜਾਂਦਾ ਹੈ, ਇਸ ਤਰੀਕੇ ਨਾਲ ਮਨ 'ਤੇ ਸਾਵਧਾਨ ਹੋ ਕਰਕੇ ਇਹਨੂੰ ਆਲਸ ਨਹੀਂ ਆਉਣ ਦੇਣਾ ਹੈ, ਅਤੇ ਇਸ ਤਰੀਕੇ ਦੇ ਨਾਲ ਮਾਹਰ ਕਹਿੰਦੇ ਜਨਮ ਮਰਨ ਦਾ ਰੋਗ ਮਿਟ ਜਾਵੇਗਾ। ਇਹੋ ਸ਼ਾਂਤ ਕੀ ਤਪ ਜੋ ਸੁਖਾਰਾ, ਇਹ ਭਾਈ ਬੜਾ ਭਾਰੀ ਸ਼ਾਂਤ ਕੀ ਤਪ ਹੈ ਔਰ ਸੌਖਾ ਹੈ, ਇਸ ਵਾਸਤੇ ਤੁਸੀਂ ਇਹ ਕਰਨਾ ਹੈ। ਸੁਣ ਕੇ ਸ੍ਰੀ ਨਾਨਕ ਕੇ ਬਚਨ, ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਬਚਨ ਸੁਣੇ ਸੰਗਤਾਂ ਸਮੇਤ ਇਹਨਾਂ ਸਿੱਖਾਂ ਨੇ। ਇਨ ਤਿੰਨੋ ਕਿੰਨੋ ਮਨ ਬਖਚਨਾ, ਇਹਨਾਂ ਤਿੰਨਾਂ ਨੇ ਵਿਸ਼ੇਸ਼ ਰੂਪ ਦੇ ਵਿੱਚ ਗੁਰੂ ਦਾ ਉਪਦੇਸ਼ ਲਿਆ, ਇਹਨਾਂ ਨੇ ਆਪਣਾ ਮਨ ਜੋੜ ਲਿਆ ਵੀ ਇਹ ਗੁਰੂ ਸਾਹਿਬ ਦੇ ਬਚਨ ਯਾਦ ਕਰ ਲਏ, ਕਮਾਉਣੇ ਹਨ। ਜਹ ਸਤ ਸੰਗਤ ਸੁਣੇ ਸਿਧਾਵਹਿ, ਜਿੱਥੇ ਵੀ ਗੁਰੂ ਦੀ ਸੰਗਤ ਸੁਣਦੇ ਆ ਨਾ ਉੱਥੇ ਜਾ ਕਰਕੇ ਤੁਰ ਜਾਂਦੇ, ਸਿਧਾਵਾਂ ਚਲੇ ਜਾਂਦੇ ਹਨ ਉੱਥੇ। ਸੇਵਾ ਕਰੇ ਸ਼ਬਦ ਮੁਖ ਗਾਵਹਿ, ਤੇ ਸੇਵਾ ਵੀ ਕਰਦੇ ਨੇ ਸਰੀਰ ਕਰਕੇ, ਤੇ ਮੁਖ ਤੋਂ ਸ਼ਬਦ ਗਾਉਂਦੇ ਤੇ ਸੁਣਦੇ ਹਨ। ਇਸ ਬਿਧ ਕੀਨ ਸ਼ਬਦ ਅਭਿਆਸਾ, ਇਸ ਤਰ੍ਹਾਂ ਇਹਨਾਂ ਨੇ ਸ਼ਬਦ ਦਾ ਬਾਣੀ ਦਾ ਅਭਿਆਸ ਕੀਤਾ ਬਚਨ ਮੰਨ ਕੇ ਗੁਰੂ ਦੇ। ਨਿਜ ਸਰੂਪ ਭਾ ਗਿਆਨ ਪ੍ਰਕਾਸ਼ਾ, ਤਾਂ ਇਹਨਾਂ ਦੇ ਹਿਰਦੇ ਵਿੱਚ ਆਪਣੇ ਨਿਜ ਸਰੂਪ ਦਾ ਗਿਆਨ ਪ੍ਰਕਾਸ਼ ਹੋ ਗਿਆ, ਚਾਨਣ ਹੋ ਗਿਆ ਇਹਨਾਂ ਨੂੰ। ਜੁਤ ਪਰਿਵਾਰ ਤਰੇ ਸੰਸਾਰਾ, ਤਾਂ ਇਸ ਸੰਸਾਰ ਨੂੰ ਪਰਿਵਾਰਾਂ ਦੇ ਸਮੇਤ ਹੀ ਤਰ ਗਏ, ਪਰਿਵਾਰਾਂ ਦੇ ਸਮੇਤ ਹੀ ਨਾਮ ਜਪਿਆ, ਗੁਰੂ ਦੀ ਸਿੱਖੀ ਕਮਾਈ ਤੇ ਭਵਜਲ ਤੋਂ ਤਰ ਗਏ, ਜਨਮ ਮਰਨ ਤੋਂ ਰਹਿਤ ਹੋ ਗਏ। ਗੁਰ ਉਪਦੇਸ਼ ਜੋ ਦ੍ਰਿੜ ਉਦ ਉਰ ਧਾਰਾ, ਕਿਉਂਕਿ ਜੋ ਸਤਿਗੁਰਾਂ ਦਾ ਉਪਦੇਸ਼ ਹੀ ਦ੍ਰਿੜ ਪੱਕਾ ਕਰਕੇ ਹਿਰਦੇ 'ਚ ਧਾਰ ਲਿਆ ਇਹਨਾਂ ਨੇ। ਦੋਹਰਾ ਸਤਿਗੁਰ ਕੋ ਸੁਣ ਕੇ ਸ਼ਬਦ, ਧੰਨ ਸਤਿਗੁਰੂ ਸੱਚੇ ਪਾਤਸ਼ਾਹ ਦਾ ਸ਼ਬਦ ਸੁਣ ਕੇ। ਕੀਨ ਕਮਾਵਨ ਜਾਹੇ, ਤੇ ਕਵੀ ਜੀ ਕਹਿੰਦੇ ਜਿਹਨਾਂ ਨੇ ਗੁਰੂ ਦਾ ਸ਼ਬਦ ਸੁਣਿਆ ਉਪਦੇਸ਼, ਤੇ ਜਿਹਨਾਂ ਜਿਹਨਾਂ ਨੇ ਵੀ ਕਮਾਇਆ ਹੈ। ਦੁਸਤਰ ਮਾਇਆ ਤੇ ਤਰੇ, ਆ ਕਠਿਨ ਤਰਨ ਵਾਲੀ ਮਾਇਆ ਹੈ, ਜਿਸ ਨੂੰ ਅਵਤਾਰਾਂ ਨੇ ਵੀ ਕਿਹਾ ਹੈ ਕਿ ਮਮ ਮਾਇਆ ਦੁਰਤਿਆ, ਭਾਈ ਇਹ ਮਾਇਆ ਤਰਨੀ ਬੜੀ ਕਠਿਨ ਹੈ, ਕਿਉਂਕਿ ਇਹ ਜਿਤਨਾ ਵੀ ਸੰਸਾਰ ਦਾ ਰੂਪ ਮਾਇਆ ਹੀ ਹੈ, ਇਹ ਹੋਵੇ ਸੰਸਾਰ ਤੋਂ ਦੇਖਦੇ, ਇਸ ਨੂੰ ਮਾਇਆ ਰੂਪ 'ਚ ਦੇਖਦੇ ਹਾਂ, ਅਤੇ ਜਦੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ ਉਦੋਂ ਫਿਰ ਇਸੇ ਦੇ ਵਿੱਚ ਪਰਮੇਸ਼ੁਰ ਦਾ ਰੂਪ ਦੇਖਣਾ ਹੁੰਦਾ ਹੈ। ਤੋ ਪਹਿਲਾਂ ਅਸੀਂ ਇਹ ਸਾਰਾ ਮਾਇਆ ਰੂਪ ਹੈ ਸੰਸਾਰ ਜਿਹੜਾ ਹੈ, ਤੋ ਕਹਿੰਦੇ ਨੇ ਇਸ ਤਰੀਕੇ ਦੇ ਨਾਲ ਇਹ ਮਾਇਆ ਵਿਆਪਦੀ ਹੈ। ਤੋ ਕਹਿੰਦੇ ਨੇ ਕਵੀ ਜੀ ਇਸ ਪ੍ਰਕਾਰ ਅਗਲਾ ਪ੍ਰਸੰਗ ਸ਼ੁਰੂ ਕਰਦੇ ਹੋਏ ਕਿ ਜਿਹਨਾਂ ਨੇ ਇਸ ਤਰੀਕੇ ਦੇ ਨਾਲ ਮਾਇਆ ਤੋਂ ਆਪਣਾ ਮਨ ਉੱਚਾ ਕਰ ਲਿਆ ਹੈ, ਕਵੀ ਜੀ ਕਹਿੰਦੇ ਮੈਂ ਉਹਨੂੰ ਨਮਸਕਾਰ ਕਰਦਾ ਹਾਂ। ਸ੍ਰੀ ਬਾਲਾ ਸੁੰਦਰ ਵਾਚ, ਬਾਲਾ ਜੀ ਸੰਧੂ ਗੋਤ ਵਾਲੇ ਵਾਚ ਕਥਨ ਕਰਦੇ ਹਨ। ਚੌਪਈ ਸ੍ਰੀ ਅੰਗਦ ਸੁਣ ਕਥਾ ਅਗਾਰੀ, ਕਹਿੰਦੇ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ, ਸਾਹਿਬ ਗੁਰੂ ਨਾਨਕ ਪਾਤਸ਼ਾਹ ਦੀ ਅੱਗੇ ਕਥਾ ਸਰਵਣ ਕਰੋ। ਬੈਠੇ ਪ੍ਰਭ ਧਰਮਸਾਲ ਮਝਾਰੀ, ਮੇਰੇ ਸਤਿਗੁਰੂ ਧਰਮਸਾਲ ਗੁਰਦੁਆਰੇ ਵਿੱਚ ਬਹਿੰਦੇ ਹਨ। ਨਰ ਅਨੇਕ ਦਰਸ਼ਨ ਹਿਤ ਆਵਹਿ, ਤੇ ਅਨੇਕਾਂ ਹੀ ਲੋਕ ਸਤਿਗੁਰਾਂ ਦੇ ਦਰਸ਼ਨਾਂ ਵਾਸਤੇ ਆਉਂਦੇ ਨੇ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਵਿਚਰ ਵਿਚਰ ਕਰਕੇ ਦੇਸ਼ਾਂ ਵਿਦੇਸ਼ਾਂ 'ਚ ਪ੍ਰਚਾਰ ਕੀਤਾ ਹੈ। ਤਾਂ ਸਭ ਸੰਗਤਾਂ ਨੂੰ ਪਤਾ ਹੈ ਵੀ ਸਤਿਗੁਰੂ ਪਾਤਸ਼ਾਹ ਜੀ ਹੁਣ ਇੱਕ ਥਾਂ 'ਤੇ ਟਿਕ ਗਏ ਨੇ, ਕਰਤਾਰਪੁਰ ਸਾਹਿਬ,
ਤੇ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਹਨ। ਸ਼ਬਦ ਸੁਣ ਹੈ ਸ਼ਬਦ ਸੁਣ ਹੈ ਰਹਿ ਬਹੁਰ ਸੁਧਾਵ ਹੈ, ਤੇ ਗੁਰੂ ਦਾ ਸ਼ਬਦ ਸੁਣਦੇ ਗੁਰੂ ਕੋਲ ਰਹਿੰਦੇ ਨੇ, ਉਪਦੇਸ਼ ਲੈ ਕੇ ਮਹਾਰਾਜ ਦੀ ਸੇਵਾ ਕਰਕੇ ਫਿਰ ਚਲੇ ਜਾਂਦੇ ਘਰਾਂ ਵਿੱਚ ਕਮਾਉਣ ਵਾਸਤੇ। ਮਾਲੋ ਮੰਗੋ ਦੁਵੇ ਸਿੱਖ ਆਏ, ਹੁਣ ਦੋ ਸਿੱਖ ਹੋਰ ਆਏ ਨੇ, ਇੱਕ ਦਾ ਨਾਮ ਭਾਈ ਮਾਲੋ ਹੈ, ਇੱਕ ਦਾ ਨਾਮ ਹੈ ਮੰਗੋ। ਇਹ ਪੁਰਾਣੇ ਸਿੱਖਾਂ ਦੇ ਇਵੇਂ ਛੋਟੇ ਛੋਟੇ ਨਾਮ ਹੋਇਆ ਕਰਦੇ ਅਤੇ ਕਮਾਈਆਂ ਬਹੁਤ ਕਰਦੇ ਧਰਮ ਦੀਆਂ। ਇਹ ਮਾਲੋ ਤੇ ਮੰਗੋ ਇਹ ਦੋ ਮਹਾਰਾਜ ਦੇ ਚਰਨਾਂ ਵਿੱਚ ਆਏ ਨੇ ਸੇਵਕ। ਚਰਨ ਕਮਲ ਪਰ ਸੀਸ ਨਵਾਏ, ਸਤਿਗੁਰੂ ਦੇ ਚਰਨਾਂ ਕਮਲਾਂ ਵਿੱਚ ਆ ਕੇ ਸੀਸ ਨਵਾਇਆ, ਨਮਸਕਾਰ ਕੀਤੀ ਇਹਨਾਂ ਨੇ। ਹੱਥ ਬੰਦ ਅਰਦਾਸ ਬਖਾਨੀ, ਹੱਥ ਜੋੜ ਕਰਕੇ ਅਰਦਾਸ ਬੇਨਤੀ ਕੀਤੀ ਗੁਰੂ ਸਾਹਿਬਾਂ ਨੂੰ। ਕਰਹੋ ਕਿਰਪਾ ਸ੍ਰੀ ਗੁਰ ਗੁਣ ਖਾਨੀ, ਇਹ ਗੁਣਾਂ ਦੇ ਖਜ਼ਾਨੇ ਸਤਿਗੁਰੂ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰੋ। ਨਿਜ ਮੁਖ ਸੋ ਉਪਦੇਸ਼ ਕਰੀਜੈ, ਕਿਰਪਾ ਕਰਕੇ ਆਪਣੇ ਸੰਭਾਏ ਮਨ ਮੁਖ ਤੋਂ ਸਾਨੂੰ ਉਪਦੇਸ਼ ਮਹਾਰਾਜ ਕਰੋ, ਸਾਨੂੰ ਸਿੱਖਿਆ ਦਿਓ, ਸਾਡੇ ਤੇ ਕਿਰਪਾ ਕਰੋ। ਜਿਹ ਤੇ ਜਨਮ ਮਰਨ ਕੱਟ ਦੀਜੈ, ਤੇ ਮਹਾਰਾਜ ਜਿਸ ਉਪਦੇਸ਼ ਦੇ ਨਾਲ ਸਾਡਾ ਜਨਮ ਤੇ ਮਰਨ ਕੱਟਿਆ ਜਾਵੇ, ਸਾਨੂੰ ਮੁਕਤੀ ਦੀ ਪ੍ਰਾਪਤੀ ਹੋ ਜਾਵੇ। ਇਉਂ ਸੁਣ ਜਿਨ ਕਰਨਾ ਰਸ ਨੈਨਾ, ਇਉਂ ਸੁਣ ਕਰਕੇ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਹਨਾਂ ਸਤਿਗੁਰਾਂ ਦੀ ਨਿਗਾਹ ਦੇ ਵਿੱਚ ਕਰਨਾ ਕਿਰਪਾ ਹੈ, ਕਿਰਪਾਲੂ ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਭਗਤ ਪ੍ਰਕਾਸ਼ਨ ਹਿਤ ਕਹਿ ਬੈਨਾ, ਤੇ ਮਹਾਰਾਜ ਨੇ ਇਹਨਾਂ ਦੇ ਹਿਰਦਿਆਂ ਵਿੱਚ ਪਰਮੇਸ਼ਵਰ ਦੀ ਭਗਤੀ ਪ੍ਰਕਾਸ਼ ਕਰਨ ਲਈ ਪ੍ਰਗਟ ਕਰਨ ਵਾਸਤੇ ਫਿਰ ਬਚਨ ਕੀਤੇ ਹਨ। ਅਗਨ ਤਾਪਨਾ ਜਲ ਮਹਿ ਰਹਿਣੋ, ਅੱਗ ਦੇ ਵਿੱਚ ਧੂਣੀਆਂ ਤਪਾਉਣੀਆਂ, ਅੱਗ ਦੇ ਵਿੱਚ ਰਹਿਣਾ, ਤੇ ਪਾਣੀ ਦੇ ਵਿੱਚ ਜੋ ਰਹਿਣਾ ਹੈ ਤਪ ਕਰਨੇ ਜਿਹੜੇ ਨੇ। ਵਰਤ ਕਰਨੋ ਸੀਤੋ ਸੀਤੋ ਸਨ ਸਹਿਨੋ, ਤੋ ਵਰਤ ਰੱਖਣੇ ਭੁੱਖੇ ਰਹਿਣਾ, ਤੇ ਸੀਤੋਸ਼ਨ ਠੰਡ ਨੂੰ ਸਹਾਰਨਾ, ਗਰਮੀ ਨੂੰ ਸਹਾਰਨਾ ਜਿਹੜਾ ਹੈ। ਊਰਦ ਬਾਹੋ ਅਧੋ ਸਿਰ ਕਰਨਾ, ਕੋਈ ਊਰਦ ਬਾਹੋ ਬਾਹਾਂ ਹੀ ਖੜੀਆਂ ਰੱਖਦੇ, ਕਹਿੰਦੇ 12 ਸਾਲ ਬਾਹਾਂ ਹੀ ਖੜੀਆਂ ਰੱਖਣੀਆਂ ਨੇ, ਤੋ ਇਸ ਪ੍ਰਕਾਰ ਜਿਹੜੇ ਇਉਂ ਰੱਖਦੇ ਫਿਰ ਬਾਹਾਂ ਸੁੱਕ ਜਾਂਦੀਆਂ ਨੇ। ਦੇਖਿਆ ਇੱਧਰ ਪਹਾੜਾਂ ਦੇ ਇਲਾਕੇ ਵਿੱਚ, ਅਸੀਂ ਵੀ ਆਇਆ ਸੀ ਪਹਾੜਾਂ 'ਚੋਂ, ਦੁਨੀਆ ਬੜੀ ਮਗਰ ਤੁਰੀ ਫਿਰੇ, ਅਤੇ ਉਸਨੇ ਇੱਕ ਬਾਂਹ ਖੜੀ ਕੀਤੀ ਸੀ ਅਤੇ ਉਹਦੀ ਬਾਂਹ ਸੁੱਕੀ ਹੋਈ ਸੀ। ਇਹਨੂੰ ਉਰਦ ਬਾਹਾਂ ਕਹੀਦਾ ਹੈ, ਕੋਈ ਉਰਦ ਬਾਹੋਂ ਤਪ ਕਰਦੇ ਹਨ। ਤੋ ਇਸ ਪ੍ਰਕਾਰ ਇਸ ਤਰੀਕੇ ਦੇ ਨਾਲ ਜਿਹੜੇ ਹੱਠ ਤਪ ਕਰਦੇ ਇਹੋ ਜਿਹੇ, ਖਰੇ ਹੋਣ ਚਿਰ ਲਉ ਇੱਕ ਚਰਨਾ, ਅਤੇ ਕੋਈ ਇੱਕ ਪੈਰ 'ਤੇ ਖੜੇ ਹੁੰਦੇ, ਕੋਈ ਦੋਨਾਂ ਪੈਰਾਂ 'ਤੇ ਖੜੇ ਖੜੇ ਸ਼੍ਰੀ ਰਹਿੰਦੇ ਨੇ ਇਸ ਤਰੀਕੇ ਦੇ ਨਾਲ, ਜਿਹੜੇ ਇਸ ਤਰੀਕੇ ਦੇ ਨਾਲ। ਅਤੇ ਉਰਦ ਤਾਂ ਕਹਿੰਦੇ ਨੇ ਇਸ ਪ੍ਰਕਾਰ ਖੜੇ ਸ੍ਰੀ ਖੜੇ ਬਾਹਾਂ ਰੱਖਣੀਆਂ, ਅਤੇ ਉਰਦ ਮੁੱਖ ਜਿਹੜੇ ਦਰਖਤਾਂ ਦੇ ਨਾਲ ਪੁੱਠੇ ਲਮਕ ਜਾਂਦੇ ਨੇ, ਸਿਰ ਥੱਲੇ ਨੂੰ ਕਰ ਲੈਣ, ਇਸ ਤਰ੍ਹਾਂ ਦੇ ਤਪ ਕਰਦੇ ਹਨ। ਜੋ ਦੋਹਰਾ ਕੰਧ ਮੂਲ ਚੁਨ ਖਾਵਨੇ, ਅਤੇ ਜੰਗਲ 'ਚ ਰਹਿ ਕਰਕੇ ਅਤੇ ਕੰਧ ਅਤੇ ਮੂਲ, ਇਸ ਪ੍ਰਕਾਰ ਕੰਧ ਹੁੰਦੇ ਨੇ ਜਿਹੜੇ ਦਰਖਤਾਂ ਨੂੰ ਫਲ ਉੱਪਰ ਲੱਗਦੇ, ਉਹਨੂੰ ਕੰਧ ਕਹੀਦਾ ਹੈ, ਦਰਖਤਾਂ ਦੇ ਫਲ ਤੋੜ ਕੇ ਖਾ ਲੈਣੀ ਭੁੱਖ ਲੱਗਣੀ ਜਦੋਂ, ਅਤੇ ਮੂਲ ਅਤੇ ਜਿਹੜੇ ਮੁੱਢ ਵਿੱਚ ਜਿਸ ਤਰ੍ਹਾਂ ਮੂਲੀ ਹੈ, ਸ਼ਕਰਗੰਦੀ ਹੈ, ਸੋ ਗੋਂਗਲੂ ਆਦਿਕ, ਇਉਂ ਧਰਤੀ ਵਿੱਚੋਂ ਜਿਹੜੇ ਥੱਲੇ ਬਣਦੇ ਨੇ ਉਹ ਪੱਟ ਕੇ ਮੂਲ ਫਲ ਖਾ ਲੈਣੇ, ਅਤੇ ਉਹਨਾਂ ਦੇ ਨਾਲ ਗੁਜ਼ਾਰਾ ਜੰਗਲਾਂ 'ਚ ਕਰਦੇ। ਤੀਰਥ ਤੀਰ ਨਿਵਾਸ, ਅਤੇ ਕਈ ਇੱਦਾਂ ਕਰਦੇ ਤੀਰਥਾਂ 'ਤੇ ਜਾ ਕੇ ਵਾਸਾ ਕਰ ਲੈਂਦੇ ਹਨ। ਭੂਮ ਭਰਮ ਚੰਦਰਾਇਣੀ, ਅਤੇ ਧਰਤੀ 'ਤੇ ਘੁੰਮਦੇ ਫਿਰਦੇ ਜੋਗੀ ਬਣ ਕੇ, ਅਤੇ ਫਿਰ ਵਰਤ ਰੱਖਣਾ ਇਹਨੂੰ ਕਹਿੰਦੇ ਚੰਦਰਾਇਣੀ ਵਰਤ, ਚੰਦਰਮਾ ਦੇ ਨਾਲ ਸੰਬੰਧ ਹੁੰਦਾ ਹੈ। ਜਦੋਂ ਮੱਸਿਆ ਵਾਲੇ ਦਿਨ 'ਤੇ ਭੁੱਖੇ ਰਹਿਣਾ, ਦੂਜ ਦਾ ਤੀਜ ਦਾ ਜਦੋਂ ਚੰਦਰਮਾ ਚੜ੍ਹਨਾ, ਅਤੇ ਮੋਰ ਦੇ ਆਂਡੇ ਜਿੰਨੀ ਇੱਕ ਬੁਰਕੀ ਬਣਾ ਕਰਕੇ ਅਤੇ ਉਹ ਇੱਕ ਖਾਣੀ, ਦੂਜ ਨੂੰ ਦੋ, ਤੀਜ ਨੂੰ ਤਿੰਨ, ਇਸ ਤਰੀਕੇ ਜਿਵੇਂ ਚੰਦਰਮਾ ਵੱਧਦਾ ਹੈ ਇਵੇਂ ਇਵੇਂ ਵਧਾਈ ਜਾਣਾ, ਅਤੇ ਜਿਸ ਵੇਲੇ ਪੂਰਨਮਾਸ਼ੀ ਨੂੰ 15 ਗ੍ਰਾਹੀਆਂ ਖਾ ਲਈਆਂ, ਅਤੇ ਫਿਰ ਉਹ ਤੋਂ ਬਾਅਦ ਫਿਰ ਇੱਕ ਇੱਕ ਘਟਾਉਣਾ ਸ਼ੁਰੂ ਕਰ ਦੇਣਾ ਜਿਵੇਂ ਚੰਦਰਮਾ ਘਟਦਾ। ਕਹਿੰਦੇ ਇਉਂ ਜਿਹੜੇ ਚੰਦਰਾਇਣੀ ਵਰਤ ਰੱਖਦੇ ਹਨ ਅਤੇ ਭੁੱਖੇ ਰਹਿੰਦੇ ਨੇ। ਤਮ ਗੁਣ ਇਹ ਤਪ ਰਾਸ, ਕਹਿੰਦੇ ਇਹ ਰਾਸ ਸਮੂਹ ਸਾਰੇ ਭਾਈ ਤਮੋ ਗੁਣੀ ਤਪ ਨੇ, ਹੱਠ ਕਰਨਾ ਇਸ ਤਰ੍ਹਾਂ ਸਰੀਰ ਨੂੰ ਕਸ਼ਟ ਦੇਣਾ ਤਮੋ ਗੁਣੀ ਤਪ ਹਨ ਇਹ। ਜੋ ਪਈ ਗੋਤੇ ਤਨ ਜੋ ਇਕਾਗਰ ਕਰਨ, ਇਸ ਪ੍ਰਕਾਰ ਜਿਹੜੀਆਂ ਸਰੀਰ ਦੀਆਂ ਗੋ ਇੰਦਰੀਆਂ ਨੇ ਇਹਨਾਂ ਤੋਂ ਇਕਾਗਰ ਕਰਨਾ ਹੈ, ਅੱਖਾਂ ਵੇਖਦੀਆਂ ਉਧਰ ਨੂੰ ਮੰਨ ਜਾਂਦਾ ਹੈ, ਕੰਨਾਂ ਨਾਲ ਸੁਣ ਕਰਕੇ ਇਸ ਪ੍ਰਕਾਰ। ਸੋ ਜਿਹੜਾ ਮਨ ਜਿਹੜਾ ਇਸ ਪ੍ਰਕਾਰ ਇਹ ਗਿਆਨ ਇੰਦਰੀਆਂ ਕਰਮ ਇੰਦਰੀਆਂ ਵੱਲ ਭੱਜਦਾ,
ਇਹਨਾਂ ਸਾਰਿਆਂ ਤੋਂ ਕਹਿੰਦੇ ਨੇ ਇਸ ਨੂੰ ਇਕਾਗਰ ਕਰਨਾ ਹੈ। ਕਥਾ ਕੀਰਤਨ ਮਹਿ ਪੁੰਨ ਧਰਨੋ, ਤੇ ਇਸ ਨੂੰ ਕਥਾ ਸੁਣਨ ਵਿੱਚ, ਕੀਰਤਨ ਸੁਣਨ ਦੇ ਵਿੱਚ ਇਸ ਨੂੰ ਧਰਨਾ ਹੈ, ਟਿਕਾਉਣਾ ਹੈ। ਰੁਚ ਜੁਤ ਗੁਣਨ ਗਾਵਣਾ ਸੁਣਨੋ, ਤੋ ਰੁਚੀ ਪ੍ਰੇਮ ਦੇ ਨਾਲ, ਸੋ ਪਰਮੇਸ਼ੁਰ ਦੇ ਗੁਣਾਂ ਨੂੰ ਗਾਉਣਾ, ਪਰਮੇਸ਼ੁਰ ਦੇ ਗੁਣਾਂ ਨੂੰ ਸੁਣਨਾ ਜਿਹੜਾ ਹੈ। ਮਿਲ ਕੇ ਸਤਸੰਗਤ ਨਿਤ ਗੁਣ ਨੂੰ, ਨਿਤ ਪ੍ਰਤੀ ਗੁਰੂ ਦੀ ਸੰਗਤ 'ਚ ਮਿਲ ਕਰਕੇ ਫਿਰ ਗੁਣਾਂ ਦੀ ਵਿਚਾਰ ਕਰਨੀ, ਜੋ ਮਹਾਰਾਜ ਦਾ ਜਸ ਸੁਣਿਆ ਉਹਨੂੰ ਧਾਰਨ ਕਰਨਾ। ਕਰਮ ਤਾਮਸੀ ਕਰਨ ਦੁਖਾਰੇ, ਭਾਈ ਜਿਹੜੇ ਇਹ ਤਾਮਸੀ ਕਰਮ ਦੱਸੇ ਨੇ, ਇਹ ਕਰਨੇ ਦੁੱਖ ਦੇਣ ਵਾਲੇ, ਸਰੀਰ ਨੂੰ ਕਸ਼ਟ ਦਿੰਦੇ ਹਨ। ਇਹ ਜੋ ਰਾਜਸੀ ਲਖੋ ਸੁਖਾਰੇ, ਇਹ ਜਿਹੜੇ ਤੁਹਾਨੂੰ ਗੁਰੂ ਦੀ ਸੰਗਤ ਵਿੱਚ ਜੁੜਨਾ ਇਹ ਦੱਸਿਆ, ਜਿਹੜਾ ਇਹ ਰਾਜਸੀ ਕਰਮ ਕਰਨੇ ਸੌਖੇ ਹਨ। ਫਲ ਵਿਸਾਲ ਹੋਵੇ ਥੋਰ ਕਮਾਈ, ਤੇ ਕਮਾਈ ਥੋੜੀ ਕਰਨੀ ਪੈਂਦੀ ਆ ਤੇ ਫਲ ਬਹੁਤਾ ਮਿਲਦਾ ਹੈ। ਇਸ ਵਾਸਤੇ ਤੁਸੀਂ ਭਾਈ ਥੋੜੀ ਕਮਾਈ ਦਾ ਬਹੁਤਾ ਫਲ ਮਿਲੇ ਇਹ ਕੰਮ ਕਰਨੇ ਹਨ। ਤਿੰਨ ਮਿਹਨਤ ਵੱਡ ਲੱਗ ਫਲ ਪਾਈ, ਤੇ ਜਿਹੜੇ ਤਾਮਸੀ ਕਰਮ ਨੇ ਉਹਨਾਂ ਵਿੱਚ ਮਿਹਨਤ ਬਹੁਤੀ ਹੈ ਤੇ ਫਲ ਲੱਗ ਛੋਟਾ ਮਿਲਦਾ ਉਸਦਾ। ਦੋਹਰਾ ਸੁਨਤ ਪ੍ਰਸ਼ਨ ਮਾਲੋ ਕਹਿਓ, ਭਾਈ ਮਾਲੋ ਜੀ ਨੇ ਜਦੋਂ ਸੁਣਿਆ ਮਹਾਰਾਜ ਦਾ ਬਚਨ, ਉਸਨੇ ਪ੍ਰਸ਼ਨ ਕੀਤਾ, ਗੁਰੂ ਨੂੰ ਪੁੱਛਦਾ ਹੈ ਫਲ ਮਿਹਨਤ ਅਨੁਸਾਰ। ਮਹਾਰਾਜ ਵੀ ਦੁਨੀਆਂ ਦੇ ਵਿੱਚ ਫਲ ਜਿਹੜਾ ਇਹ ਤਾਂ ਮਿਹਨਤ ਅਨੁਸਾਰ ਮਿਲਦਾ, ਬਹੁਤੀ ਮਿਹਨਤ ਕਰੇ ਬਹੁਤਾ ਫਲ, ਥੋੜ੍ਹੀ ਕਰੇ ਥੋੜ੍ਹਾ ਫਲ ਮਿਲਦਾ, ਇਹ ਤਾਂ ਦੁਨੀਆਂ ਦਾ ਦਸਤੂਰ ਹੈ। ਕਰਤ ਅਲਪ ਫਲ ਅਲਪ ਹੋਵੇ, ਤੇ ਜਿਹੜਾ ਥੋੜ੍ਹੀ ਮਿਹਨਤ ਕਰਦਾ ਹੈ ਉਹਦਾ ਫਲ ਥੋੜ੍ਹਾ ਹੁੰਦਾ ਹੈ। ਬਹੁ ਕੋ ਬਹੁ ਸੁਖ ਸਾਰ, ਬਹੁਤੀ ਮਿਹਨਤ ਕਰਨ ਵਾਲੇ ਨੂੰ ਸ੍ਰੇਸ਼ਟ ਬਹੁਤਾ ਸੁੱਖ ਮਿਲ ਜਾਂਦਾ ਹੈ। ਚੌਪਈ ਮਿਲ ਹੈ ਫਲ ਮਿਹਨਤ ਅਨੁਸਾਰੀ, ਜਿਹੋ ਜਿਹੀ ਕੋ ਮਿਹਨਤ ਕਰਦਾ ਹੈ ਉਹੋ ਜਿਹਾ ਫਲ ਦੁਨੀਆਂ 'ਚ ਮਿਲਦਾ ਮਹਾਰਾਜ। ਪੁਨ ਤੁਮ ਭਾਖੋ ਰੀਤ ਨਿਆਰੀ, ਤੇ ਤੁਸੀਂ ਵੱਖਰੀ ਹੀ ਮਰਜ਼ਾਦਾ ਦੱਸ ਦਿਓ ਵੀ ਥੋੜ੍ਹੀ ਮਿਹਨਤ 'ਤੇ ਬਹੁਤਾ ਫਲ ਮਿਲਦਾ ਹੈ। ਜੈ ਸੰਸਾ ਮੇਰੇ ਮਨ ਪਰੋ, ਮੇਰੇ ਮਨ ਵਿੱਚ ਮਹਾਰਾਜ ਇਹ ਸੰਸਾ ਪੈ ਗਿਆ ਹੈ, ਕਿਰਪਾ ਕਰਕੇ ਨਿਵਰਤ ਕਰੋ। ਕਿਰਪਾ ਧਾਰ ਜਾਂ ਕੋ ਪਰ ਹਰੋ, ਮਿਹਰ ਕਰੋ ਤੇ ਇਸ ਨੂੰ ਮੇਰੇ ਮਨ 'ਚੋਂ ਨਿਵਰਤ ਕਰੋ ਮਹਾਰਾਜ। ਸਗਰੇ ਜਗਤ ਵਿਖੇ ਅਸਰੀਤਾ, ਸਾਰੇ ਸੰਸਾਰ ਵਿੱਚ ਤਾਂ ਮਹਾਰਾਜ ਇਹੋ ਹੀ ਮਰਜ਼ਾਦਾ, ਜਿੰਨੇ ਘੰਟੇ ਕੋ ਕੰਮ ਕਰੋ ਉਹਨੂੰ ਮਿਹਨਤ ਮਿਲਦੀ ਹੁੰਦੀ। ਤਿਸ ਤੇ ਕਹੀ ਆਪ ਵਿਪਰੀਤਾ, ਤੇ ਤੁਸਾਂ ਨੇ ਉਲਟੀ ਗੱਲ ਕੀਤੀ ਆ ਵੀ ਬਹੁਤੀ ਮਿਹਨਤ ਕਰਕੇ ਥੋੜ੍ਹਾ ਫਲ, ਫਿਰ ਥੋੜ੍ਹੀ ਮਿਹਨਤ ਕਰਕੇ ਬਹੁਤਾ ਫਲ, ਇਹ ਤਾਂ ਉਲਟੀ ਗੱਲ ਹੋ ਗਈ। ਫਿਰ ਜਿਸ ਪ੍ਰਕਾਰ ਹੋਵੇ ਨਿਸ਼ਾ ਹਮਾਰੀ, ਜਿਸ ਤਰ੍ਹਾਂ ਸਾਡੀ ਤਸੱਲੀ ਹੋ ਜਾਵੇ ਨਾ, ਸਾਨੂੰ ਮਹਾਰਾਜ ਇਉਂ ਪ੍ਰਤੀਤ ਬਖਸ਼ੋ। ਸੋ ਸਮਝਾਵੋ ਹਰੀਤ ਸੁਖਾਰੀ, ਤੇ ਸੌਖਾ ਜਿਹੇ ਤਰੀਕੇ ਨਾਲ ਸਮਝਾ ਦਿਓ ਜਿਸ ਕਰਕੇ ਸਾਨੂੰ ਸਮਝ ਆਵੇ ਆਪ ਦੇ ਗਿਆਨ ਦੀ। ਸ੍ਰੀ ਮੁਖ ਭੰਨਿਓ ਨਾ ਸੰਸੈ ਕੀਜੈ, ਹਜ਼ੂਰ ਪਾਤਸ਼ਾਹ ਕਹਿੰਦੇ ਭਾਈ ਮੰਨ ਲਓ ਜੀ ਇਹੋ ਜਿਹਾ ਸ਼ੰਕਾ ਨਹੀਂ ਕਰਨਾ ਤੁਸਾਂ। ਜਗ ਮਹਿ ਪ੍ਰਗਟ ਸੋ ਬਿਦ ਸੁਣ ਲੀਜੈ, ਇਹ ਸੰਸਾਰ ਵਿੱਚ ਇਹ ਗੱਲ ਪ੍ਰਗਟ ਹੀ ਹੈ, ਥੋੜ੍ਹੀ ਮਿਹਨਤ ਨਾਲ ਬਹੁਤਾ ਫਲ ਲੈਣ ਦੀ ਗੱਲ ਪ੍ਰਗਟ ਹੈ ਦੁਨੀਆਂ ਵਿੱਚ। ਇੱਕ ਨਰ ਬਨ ਤੇ ਸਮਦਾ ਅੰਨ ਹੈ, ਦੇਖੋ ਇੱਕ ਬੰਦਾ ਹੈ ਉਹ ਜੰਗਲ 'ਚ ਜਾਂਦਾ ਹੈ, ਉਹ ਲੱਕੜਾਂ ਸੁੱਕੀਆਂ ਇਕੱਠੀਆਂ ਕਰਦਾ ਹੈ, ਭਾਰ ਚੁੱਕਦਾ, ਸਾਰਾ ਦਿਨ ਮਿਹਨਤ ਕਰਦਾ ਹੈ, ਵੇਚ ਵਿਚਾ ਬਾਜ਼ਾਰ ਕਰਤ ਗੁਜ਼ਰਾਨ ਹੈ, ਤੇ ਬਾਜ਼ਾਰ ਵਿੱਚ ਫਿਰ ਵੇਚਦਾ ਤੇ ਉਹਦੇ ਨਾਲ ਆਪਣਾ ਗੁਜ਼ਾਰਾ ਕਰਦਾ ਲੱਕੜਾਂ ਵੇਚ ਕੇ। ਕਰਤ ਮਜ਼ਦੂਰੀ ਬਹੁ ਸ਼ਰਮ ਪਾਵ ਹੈ, ਹੁਣ ਦੇਖੋ ਮਜ਼ਦੂਰੀ ਕਰਦਿਆਂ ਉਹਨੂੰ ਬਹੁਤੀ ਥਕਾਵਟ ਹੁੰਦੀ ਹੈ, ਸੋ ਘਰੋਂ ਸਵੇਰੇ ਨਿਕਲ ਜਾਂਦਾ ਜੰਗਲ ਦੇ ਵਿੱਚ ਜਾ ਕੇ ਕਿਧਰੇ ਦਰੱਖਤਾਂ 'ਤੇ ਚੜ੍ਹਨਾ, ਉਹਨਾਂ ਨੂੰ ਕੱਟਣਾ, ਫਿਰ ਪੰਡ ਬੰਨਣੀ, ਭਾਰ ਚੱਕ ਚੱਕ ਕਰਕੇ ਬਾਜ਼ਾਰ 'ਚ ਤੁਰੇ ਫਿਰਨਾ ਵੀ ਕੋਈ ਖਰੀਦ ਲਵੇ ਤੇ ਫਿਰ ਕਿਤੇ ਕੋਈ ਟਕਾ ਆਨਾ ਮਿਲਦਾ, ਇਹ ਮਿਹਨਤ ਇੰਨੀ ਕਰਨੀ ਪੈਂਦੀ ਹੈ। ਤਿੰਨ ਕੋ ਮੋਲ ਥੋਰ ਕਰ ਆਵੇ ਹੈ, ਤੇ ਫਿਰ ਭਾਈ ਥੋੜ੍ਹਾ ਮੁੱਲ ਮਿਲਦਾ ਉਸਦੇ, ਤਾਂ ਹੀ ਬਹੁਤਾ ਨਹੀਂ ਮਿਲਦਾ ਹੈ। ਪੁੰਨ ਜੇ ਬਨਜ ਕਰੇ ਹਟਵਾਨਾ, ਹੁਣ ਦੇਖੋ ਜਿਹੜੇ ਬਾਣੀਏ ਲੋਕ ਹੱਟੀ 'ਤੇ ਬੈਠ ਕੇ ਵਪਾਰ ਕਰਦੇ ਆ, ਲਵਣ ਤੇਲ ਅੰਨ ਜੇ ਵਿਦ ਅੰਨ ਨਾਨਾ, ਅਨੇਕ ਬਰਾ ਲੂਣ ਤੇਲ ਹਲਦੀ ਮਿਰਚ ਮਸਾਲਾ ਆਦਿਕ ਕਰਦੀਆਂ ਘਰੋਗੀ ਚੀਜ਼ਾਂ ਜਿਹੜੀਆਂ ਨੇ ਇਸ ਪ੍ਰਕਾਰ, ਸੋ ਕਰਿਆਨੇ ਦਾ ਸਮਾਨ ਰੱਖ ਕਰਕੇ ਜੋ ਇਹ ਵਪਾਰ ਕਰਦੇ ਆ। ਤਿੰਨ ਤੇ ਇਨਕੋ ਲਾਭ ਕਨੇਰੋ, ਤੇ ਉਹਨਾਂ ਨੂੰ ਦੇਖੋ ਲੱਕੜਹਾਰੇ ਦੇ ਨਾਲੋਂ ਉਹਨੂੰ ਕਿੰਨਾ ਲਾਭ ਹੈ, ਸਾਰਾ ਦਿਨ ਨੋਟ ਗਿਣੀ ਜਾਂਦਾ। ਸ਼ਰਮ ਥੋਰੋ ਹੋਵੇ ਪ੍ਰਗਟ ਸੋਹੇਰੋ, ਉਹ ਆਰਾਮ ਨਾਲ ਗੱਦੀ 'ਤੇ ਬੈਠਾ ਹੈ, ਸੌਦਾ ਦੇਈ ਜਾਂਦਾ ਅਤੇ ਪੈਸੇ ਲਈ ਜਾਂਦਾ ਹੈ, ਹੁਣ ਥਕਾਵਟ ਉਹਨੂੰ ਥੋੜ੍ਹੀ, ਮਿਹਨਤ ਥੋੜ੍ਹੀ ਹੈ ਤੇ ਉਹਨੂੰ ਲਾਭ ਜ਼ਿਆਦਾ ਹੁੰਦਾ ਹੈ। ਅਪਰ ਰੁਪਈਨ ਕੇ ਵਿਵਹਾਰੇ, ਤੇ ਬਾਕੀ ਹੋਰ ਜਿਹੜਾ ਰੁਪਈਆਂ ਦਾ ਵਿਹਾਰ ਹੈ, ਲਾਭ ਬਹੁਤ ਲੈ ਰਹੇ ਸੁਖਾਰੇ, ਤੇ ਇਹ ਬਹੁਤਾ ਲਾਭ ਲੈਂਦੇ ਨੇ ਤੇ ਸੌਖੇ ਵੀ ਰਹਿੰਦੇ ਆ। ਇੱਕ ਜਵਾਹਰੀ ਸੁਖ ਸੋ ਬੈਸੇ, ਤੇ ਇੱਕ ਇਹਨਾਂ ਤੋਂ, ਹੁਣ ਇਹਨਾਂ ਬਾਣੀਆਂ ਤੋਂ ਅੱਗੇ ਕਹਿੰਦੇ ਇੱਕ ਜੌਹਰੀ ਨੇ ਜਿਹੜੇ ਇਸ ਪ੍ਰਕਾਰ
ਸੋ ਹੀਰੇ ਜਵਾਹਰਾਂ ਰਤਾਂ ਵਪਾਰ ਕਰਨ ਵਾਲੇ ਬੈਠੇ ਨੇ। ਤਨ ਕੋ ਖੇਤ ਦੇਤ ਨਹਿ ਕੈਸੇ, ਉਹ ਸਰੀਰ ਨੂੰ ਕੋ ਕਸ਼ਟ ਦਿੰਦੇ ਨਹੀਂ, ਆਰਾਮ ਨਾਲ ਬੈਠੇ ਹਨ ਆਪਣੀਆਂ ਦੁਕਾਨਾਂ ਚ। ਮੁਕਤਾ ਹੀਰੇ ਬਣ ਜਹ ਸੋਈ, ਉਹ ਮੋਤੀ ਤੇ ਹੀਰਿਆਂ ਦਾ ਵਪਾਰ ਕਰਦੇ ਆ ਤੇ ਉਹਨਾਂ ਨੂੰ ਇਸ ਪ੍ਰਕਾਰ ਤੋਂ ਜਿਸ ਵੇਲੇ ਥੋੜੇ ਵੀ ਵਪਾਰੀ ਮਿਲ ਗਏ ਤੇ ਹੀਰੇ ਵੇਚ ਲਏ ਤੇ ਉਹਨਾਂ ਨੂੰ ਸਾਰੇ ਸਾਲ ਦਾ ਕਹਿੰਦੇ ਨੇ ਇਸ ਪ੍ਰਕਾਰ ਫਾਇਦਾ ਹੋ ਜਾਂਦਾ, ਰੋਜੀ ਚੱਲ ਜਾਂਦੀ ਹੈ। ਲਾਭ ਵਿਸਾਰ ਸਭਨ ਤੇ ਹੋਈ, ਤੇ ਸਾਰਿਆਂ ਤੋਂ ਵੱਧ ਜਿਹੜਾ ਲਾਭ ਹੈ ਜੌਹਰੀਆਂ ਨੂੰ ਹੁੰਦਾ ਹੈ। ਤਪ ਜੋ ਤਾਮਸੀ ਸ਼੍ਰਮ ਬਹੁ ਦੇਹੀ, ਤੋ ਜਿਹੜਾ ਤਾਮਸੀ ਤਪ ਹੈ ਉਹਦੇ ਵਿੱਚ ਸਰੀਰ ਨੂੰ ਕਸ਼ਟ ਬਹੁਤਾ ਮਿਲਦਾ ਹੈ। ਗਿਆਨ ਪ੍ਰਾਪਤ ਹੋਏ ਨਾ ਕੇਹੀ, ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ ਇਹੋ ਜਿਹੇ ਕਰੜੇ ਕਰਮ ਕਰਨ ਦੇ ਨਾਲ। ਕਥਾ ਕੀਰਤਨ ਪੜ੍ਹਨ ਸੁਣਨ ਤੇ, ਕਥਾ ਕੀਰਤਨ ਨੂੰ ਪੜ੍ਹਨਾ ਤੇ ਸੁਣਨਾ ਹੈ ਜਿਹੜਾ ਗੁਰੂ ਦੇ ਚਰਨਾਂ ਵਿੱਚ। ਦ੍ਰਿੜ ਉਪਾਸਨਾ ਹੋਤ ਗੁਣਨ ਤੇ ਵਿਚਾਰ ਕਰਨ ਦੇ ਨਾਲ ਜੋ ਉਪਾਸਨਾ ਹੈ ਭਗਤੀ ਪਰਮੇਸ਼ਵਰ ਦੀ ਪ੍ਰਪੱਕ ਹੁੰਦੀ ਹਿਰਦੇ ਵਿੱਚ। ਦੋਹਰਾ ਦ੍ਰਿੜ ਉਪਾਸਨਾ ਜਥ ਭਈ, ਜਦੋਂ ਪਰਮੇਸ਼ਵਰ ਦੀ ਭਗਤੀ ਮਨ ਚ ਪੱਕੀ ਹੋ ਜਾਂਦੀ ਹੈ, ਹੋਏ ਆਵਤ ਤਬ ਗਿਆਨ, ਤਾਂ ਕਹਿੰਦੇ ਫਿਰ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ। ਇਸ ਤਰੀਕੇ ਦੇ ਨਾਲ ਗਿਆਨ ਵਾਹਿਗੁਰੂ ਦਾ ਮਿਲ ਜਾਂਦਾ ਹੈ। ਤਾਂ ਤੇ ਤਪ ਇਹ ਸ਼ਾਂਤ ਕੀ, ਇਸ ਵਾਸਤੇ ਭਾਈ ਇਹ ਸ਼ਾਂਤ ਕੀ ਤਪ ਹੈ ਜੋ ਗੁਰੂ ਦਾ ਕਥਾ ਕੀਰਤਨ ਕਰਨਾ ਹੈ। ਲਾਭ ਬਹੁਤ ਪਹਿਚਾਨ, ਤੇ ਪਛਾਣ ਲਓ ਲਾਭ ਬਹੁਤਾ ਮਿਲਦਾ ਹੈ ਇਹਦੇ ਵਿੱਚ। ਜੋ ਭਾਈ ਇਸ ਬਿਲ ਸੁਣ ਮੰਗੋ ਗੁਰ ਬਚਨ, ਤੋ ਗੁਰੂ ਦੇ ਬਚਨ ਸੁਣ ਕਰਕੇ ਭਾਈ ਮੰਗੋ ਜੀ ਨੇ। ਬਾਣੀ ਪੜ੍ਹਨ ਕੀਨ ਮਨ ਖਚਨ, ਤਾਂ ਮਨ ਜੋੜ ਕਰਕੇ ਬਾਣੀ ਪੜ੍ਹਨੀ ਸ਼ੁਰੂ ਕੀਤੀ ਹੈ। ਤੋ ਪਹਿਲੇ ਇਉਂ ਸੀ ਵੀ ਪੜ੍ਹ ਲਈਆਂ ਫਟਾਫਟ ਪੜ੍ਹ ਲਈਆਂ, ਹੁਣ ਮਨ ਨੂੰ ਟਿਕਾਉਣ ਦੀ ਕੋਸ਼ਿਸ਼ ਕਰਦਾ, ਮਨ ਟਿਕਾ ਕਰਕੇ ਬਾਣੀ ਪੜ੍ਹਦਾ ਹੈ। ਸਨਮੁਖ ਮਾਲੋ ਸੁਣ ਹੈ ਤਬ ਹੀ, ਤੇ ਭਾਈ ਮਾਲੋ ਜੀ ਸਾਹਮਣੇ ਬੈਠ ਕਰਕੇ ਤੇ ਮਨ ਜੋੜ ਕੇ ਉਹ ਸੁਣਦੇ ਆ, ਇਸ ਤਰੀਕੇ ਦੇ ਨਾਲ ਪ੍ਰੇਮ ਦੇ ਨਾਲ ਬਾਣੀ ਨੂੰ ਸੁਣਦੇ ਆ। ਬੈਠ ਰਿਖਿਕ ਸੰਕੋਚ ਸਭ ਹੀ, ਤੇ ਜਦੋਂ ਭਾਈ ਮਾਲੋ ਜੀ ਬਾਣੀ ਪੜ੍ਹਦੇ ਭਾਈ ਮੰਗੋ ਜੀ ਸੁਣਦੇ ਨੇ ਤਾਂ ਉਸ ਵੇਲੇ ਬੈਠ ਕੇ ਨਾ ਫਿਰ ਆਪਣੇ ਇੰਦਰੀਆਂ ਨੂੰ ਸੰਕੋਚਦੇ ਨੇ, ਸੋ ਇਸ ਪ੍ਰਕਾਰ ਇਹਨਾਂ ਨੂੰ ਵੱਖਰੇ ਵੱਖਰੇ ਵਿਸ਼ੇ ਵੱਲ ਭੱਜਣ ਨਹੀਂ ਦਿੰਦੇ, ਫਿਰ ਮਨ ਨੂੰ ਟਿਕਾਉਂਦੇ ਹਨ। ਮਿਲ ਕੇ ਕੀਰਤਨ ਬਹਰ ਉੱਚਰ ਹੀ, ਫਿਰ ਮਿਲ ਕਰਕੇ ਬਾਣੀ ਪੜ੍ਹਦੇ ਤੇ ਸੁਣਦੇ, ਫਿਰ ਮਿਲ ਕਰਕੇ ਕੀਰਤਨ ਕਰਦੇ ਗੁਰੂ ਦਾ। ਕਰ ਇਕਾਗਰਤਾ ਮਨ ਧਰ ਹੀ, ਤੋ ਕਰਦੇ ਹੋਏ ਮਨ ਦੇ ਵਿੱਚ ਇਕਾਗਰਤਾ ਧਾਰ, ਇਕਾਗਰ ਮਨ ਹੋ ਕਰਕੇ, ਮਨ ਫਿਰ ਚੰਚਲ ਨਹੀਂ ਹੋਣ ਦਿੰਦੇ। ਤਿੰਨ ਕੀ ਰਸਨਾ ਸਾਧ ਵਿਸਾਲਾ, ਤੇ ਉਹਨਾਂ ਦੀ ਹੁਣ ਰਸਨਾ ਤੇ ਬੜਾ ਆਨੰਦ ਹੈ ਭਾਈ, ਜਿਸ ਵੇਲੇ ਗੁਰੂ ਦੀ ਬਾਣੀ ਪੜ੍ਹਦੇ ਸੁਣਦੇ ਸੁਣਾਉਂਦੇ ਨੇ, ਕੀਰਤਨ ਕਰਦੇ ਨੇ ਸੁਣਾਉਂਦੇ ਨੇ, ਬੜਾ ਰਸਨਾ ਤੇ ਆਨੰਦ ਆਉਂਦਾ ਸੁਣ ਕੇ। ਸੁਣਤ ਪ੍ਰੇਮ ਜਾਗੇ ਤਤਕਾਲਾ, ਤਾਂ ਸੁਣ ਕਰਕੇ ਭਾਈ ਸਰੋਤੇ ਨੂੰ ਝੱਟ ਵਾਹਿਗੁਰੂ ਦਾ ਪ੍ਰੇਮ ਜਿਹੜਾ ਉਹ ਜਾਗ ਪੈਂਦਾ ਮਨ ਵਿੱਚ। ਦੋਹਰਾ ਜੋ ਜੋ ਸਿੱਖ ਤਿੰਨ ਕੇ ਸੁਣਤ, ਜਿਹੜੇ ਜਿਹੜੀਆਂ ਸਿੱਖ ਸੰਗਤਾਂ ਉਹਨਾਂ ਤੋਂ ਬਾਣੀ ਸੁਣਦੀਆਂ ਕੀਰਤਨ ਸੁਣਦੀਆਂ। ਤਿਆਗ ਹੈ ਬ੍ਰਿੰਦ ਬੇਕਾਰ, ਉਹ ਜੀ ਬੇਕਾਰਾਂ ਨੂੰ ਖੋਟੇ ਕਰਮਾਂ ਨੂੰ ਛੱਡ ਦਿੰਦੇ, ਸਤਿਗੁਰਾਂ ਦੀ ਬਖਸ਼ਿਸ਼ ਦੇ ਨਾਲ ਤੱਕਿਆ ਮਹਾਂਪੁਰਸ਼ਾਂ ਦੇ ਨਾਲ ਰਹਿ ਕਰਕੇ। ਸੋ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਠੱਕਰਵਾਲ ਪਿੰਡ ਸੀ ਉਹ ਹੈਗਾ, ਅਤੇ ਉੱਥੋਂ ਦੇ ਭਾਈ ਸਵਰਨ ਸਿੰਘ ਜੀ ਵੱਡੇ ਮਹਾਂਪੁਰਖਾਂ ਦੇ ਗੜਬਈ ਸਨ, ਬਾਬਾ ਗੁਰਬਚਨ ਖਾਲਸਾ ਜੀ ਦੇ ਉਸ ਨਗਰ 'ਚ। ਸੋ ਜੱਥਾ ਗਿਆ, ਬਾਬਾ ਕਰਤਾਰ ਸਿੰਘ ਮਹਾਂਪੁਰਖ ਸੀ, ਸਾਰਾ ਜੱਥਾ ਗਏ। ਮਹਾਂਪੁਰਖਾਂ ਨੇ ਕਥਾ ਕੀਤੀ, ਜਦੋਂ ਇਸ ਤਰ੍ਹਾਂ ਨਾਲ ਕਥਾ ਆਈ ਮਾੜੇ ਕਰਮਾਂ ਨੂੰ ਛਡਾਉਣ ਦੀ, ਉਸ ਵੇਲੇ ਸੰਗਤ ਵਿੱਚ ਇੱਕ ਕਲੀਨ ਸ਼ੇਵ ਬੱਚਾ ਨੌਜਵਾਨ ਗੱਭਰੂ ਸੀ ਹੱਥ ਜੋੜ ਕੇ ਖੜੋ ਗਿਆ, ਕਹਿੰਦਾ ਮਹਾਂਪੁਰਸ਼ੋ ਮੇਰੇ 'ਤੇ ਕਿਰਪਾ ਕਰੋ, ਮੈਨੂੰ ਆਦਤ ਆ ਚੋਰੀ ਕਰਨ ਦੀ, ਮੈਂ ਮਕੈਨਿਕ ਦਾ ਕੰਮ ਕਰਦਾ, ਇੱਧਰੋਂ ਪੁਰਜੇ ਕੱਢ ਕੇ ਉੱਧਰ ਪਾ ਅਤੇ ਮੈਂ ਇਹੋ ਜਿਹਾ ਕੰਮ ਕਰਦਾ ਅਤੇ ਮੇਰੇ 'ਤੇ ਕਿਰਪਾ ਕਰੋ। ਅਤੇ ਮਹਾਂਪੁਰਖਾਂ ਸ਼ਾਬਾਸ਼ ਦਿੱਤੀ, ਸ਼ਾਬਾਸ਼ ਪਹਿਲਾਂ ਅੱਗੇ ਵਾਸਤੇ, ਹੁਣ ਤੂੰ ਸਮਝਿਆ ਅੱਗੇ ਵਾਸਤੇ ਨਹੀਂ ਕਰਨੀ। ਮਹਾਂਪੁਰਖਾਂ ਦੀ ਰਸਨਾ ਤੋਂ ਸੁਣ ਕਰਕੇ ਉਹ ਜੀਵਨ ਸੁਧਰ ਜਾਂਦੇ ਸਨ। ਧਰਮ ਕਿਰਤ ਕਰ ਵੰਡ ਕੇ, ਤੋ ਕਹਿੰਦੇ ਫਿਰ ਧਰਮ ਦੀ ਕਿਰਤ ਕਰਦੇ ਨੇ ਵੀ ਜਿਹੜੀ ਮੈਂ ਕਮਾਈ ਕਰਨੀ ਹੈ, ਜਿਹਦੇ ਨਾਲ ਮੈਂ ਗੁਜ਼ਾਰਾ ਕਰਨਾ, ਉਹ ਧਰਮ ਦੀ ਕਿਰਤ ਹੋਵੇ ਜੋ ਮੇਰੇ ਗੁਰੂ ਮੇਰੇ ਧਰਮ ਮੈਨੂੰ ਆਗਿਆ ਦਿੰਦਾ। ਧਰਮ ਤੋਂ ਬਾਹਰ ਹੋ ਕੇ ਨਹੀਂ ਕਰਮ ਮਾੜਾ ਕਰਦੇ ਕੋਈ। ਪੰਜਵਾਂ ਹੈ ਬਹੁਰ ਆਹਾਰ, ਅਤੇ ਫਿਰ ਆਪਣੀ ਦਸਾਂ ਨੌਵਾਂ ਦੀ ਘਾਲ ਖਾਏ ਕਿਸ ਹੱਥੋਂ ਦੇ, ਘਾਲ ਕਮਾਈ ਦਸਾਂ ਨੂੰ ਕਿਰਤ ਨਾ ਭੋਜਨ ਤਿਆ
ਕਮਾ ਕਰਕੇ ਛਕਦੇ ਹਨ। ਚੌਪਈ ਸਿੱਖ ਸੰਤ ਜਾਏ ਜੋ ਤਿਨਕੇ ਡੇਰੇ, ਜੋ ਉਹਨਾਂ ਦੇ ਡੇਰੇ ਘਰ ਦੇ ਵਿੱਚ ਕੋਈ ਸਾਧੂ ਸੰਤ ਮਹਾਤਮਾ ਗੁਰਸਿੱਖ ਮਿਲਦਾ ਹੈ, ਸੇਵਾ ਕਰਹੀ ਭਾਉ ਕਨੇਰੇ, ਬਹੁਤ ਪ੍ਰੇਮ ਕਰਦੇ ਤੇ ਬੜੇ ਪ੍ਰੇਮ ਨਾਲ ਸੇਵਾ ਕਰਦੇ ਗੁਰਸਿੱਖਾਂ ਦੀ, ਤਿਨਕੇ ਸਦਨ ਦੇਸ਼ ਜਿਸ ਮਾਹੀ, ਤੇ ਜਿਸ ਦੇਸ਼ ਇਲਾਕੇ ਵਿੱਚ ਇਹਨਾਂ ਦੇ ਭਾਈ ਮਾਲੋ ਤੇ ਮਾਂਗੋ ਦੇ ਘਰ ਸਨ, ਭਾ ਉਧਾਰ ਬਹੁ ਨਰਨ ਤਾਹਾਂ ਹੀ, ਇਹਨਾਂ ਦੀ ਸੰਗਤ ਕਰਕੇ ਬਹੁਤ ਲੋਕਾਂ ਦਾ ਉਧਾਰ ਹੋਇਆ। ਆਪ ਤਰੇ ਤਾਰੇ ਨੇ ਸ੍ਰੇਠਾ ਤਰਦੇ ਨੇ, ਬਹੁਤ ਸ੍ਰਿਸ਼ਟੀ ਨੂੰ ਤਾਰ ਦਿੰਦੇ ਹਨ, ਮਨੇ ਤਰੇ ਤਾਰੇ ਗੁਰਸਿੱਖ, ਜਬ ਜਬ ਆਵਹਿ ਦਰਸ਼ਨ ਹੇਤਾ, ਤੇ ਜਦੋਂ ਵੀ ਕਿਤੇ ਭਾਵਨਾ ਸਹਿਤ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਹਨ, ਸ਼ਬਦ ਪੜਤ ਨਰ ਬ੍ਰਿੰਦ ਸਮੇਤਾ, ਤੇ ਬਹੁਤ ਪ੍ਰੇਮੀ ਸੰਗਤਾਂ ਨਾਲ ਮਿਲ ਕਰਕੇ ਫਿਰ ਸ਼ਬਦ ਪੜ੍ਹਦੇ ਨੇ, ਬੜੇ ਪ੍ਰੇਮ ਨਾਲ ਗਾਉਂਦੇ ਨੇ ਸੁਣਦੇ ਨੇ ਸੰਗਤਾਂ, ਭਾਵ ਬੰਧਨ ਤੇ ਹੋਏ ਨਿਰਾਰੇ, ਤੇ ਭਾਈ ਸਤਿਗੁਰਾਂ ਦੀ ਬਖਸ਼ਿਸ਼ ਹੋਈ, ਸੰਸਾਰ ਦੇ ਬੰਧਨਾਂ ਤੋਂ ਜਿਉਂਦੇ ਹੀ ਮੁਕਤ ਹੋ ਗਏ, ਨਿਰਾਲੇ ਹੋ ਗਏ, ਕਿਸੇ ਕਿਸਮ ਦਾ ਬੰਧਨ ਨਹੀਂ ਰਿਹਾ ਹੈ, ਤੋ ਜੀਵਨ ਮੁਕਤੀ ਦੀ ਪ੍ਰਾਪਤੀ ਹੋ ਗਈ ਹੈ। ਸੰਗੀ ਅਪਰ ਅਨੇਕ ਉਧਾਰੇ, ਤੇ ਆਪਣੇ ਸੋ ਜਿਨੀ ਨਾਮ ਧਿਆਇਆ ਗਏ ਮੁਸਕਤ ਕਾਲ, ਨਾਨਕ ਤੇ ਮੁਖੁਜਲੇ ਕੀਤੀ ਛੁੱਟੀ ਦਾ, ਕਿਤਨੀਆਂ ਸੰਗਤਾਂ ਦਾ ਉਧਾਰ ਕੀਤਾ। ਫਿਰ ਇਹਨਾਂ ਮਹਾਰਾਜ ਪਿਆਰਿਆਂ ਨੇ ਇੱਕ ਕਾਲੂ ਖੱਤਰੀ ਧਾਰਿਆਸਾ, ਤਾਂ ਇਸ ਤਰੀਕੇ ਨਾਲ ਮਹਾਰਾਜ ਬਖਸ਼ਿਸ਼ਾਂ ਕਰ ਰਹੇ ਨੇ। ਇੱਕ ਸੋ ਖੱਤਰੀ ਭਾਈ ਜਿਹਦਾ ਨਾਮ ਕਾਲੂ ਹੈ, ਮਨ ਚ ਆਸ ਧਾਰ ਕਰਕੇ ਆਇਆ ਗੁਰੂ ਚਰਨਾਂ ਵਿੱਚ, ਮਿਲਿਓ ਆਏ ਨਾ ਸ੍ਰੀ ਨਾਨਕ ਪਾਸਾ, ਸਾਹਿਬ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਆ ਕਰਕੇ ਮਿਲਿਆ ਹੈ, ਦੁਆ ਕਰ ਜੋਰ ਬੰਦਨਾ ਠਾਨੀ, ਦੋਵੇਂ ਹੱਥ ਜੋੜ ਕੇ ਨਮਸਕਾਰ ਕੀਤੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਤੇ, ਬੈਠ ਸਮੀਪ ਭਨੀ ਪੁੰਨ ਬਾਣੀ, ਕੋਲ ਬੈਠ ਕੇ ਤੇ ਸਤਿਗੁਰਾਂ ਨੂੰ ਇਉਂ ਬੇਨਤੀ ਕੀਤੀ ਹੈ, ਸਨਮੁਖ ਮਨ ਮੁਖ ਲਛਣ ਜੇਈ, ਮਹਾਰਾਜ ਤੋ ਸੰਗਤ ਵਿੱਚ ਸੁਣੇ ਨੇ ਆਪ ਦੇ ਬਚਨ ਮੁੱਖ ਤੋਂ ਕਥਾ ਦੇ ਵਿੱਚ, ਵੀ ਇੱਕ ਗੁਰਮੁਖ ਹੁੰਦੇ ਨੇ ਸਨਮੁੱਖ, ਇੱਕ ਮਨਮੁੱਖ ਹੁੰਦੇ ਹੈ, ਅਤੇ ਮਹਾਰਾਜ ਸਰੀਰ ਤਾਂ ਸਾਰਿਆਂ ਦੇ ਇੱਕੋ ਜਿਹਾ, ਫਰਕ ਕੀ ਹੁੰਦਾ ਹੈ, ਕੀ ਨਿਸ਼ਾਨੀਆਂ ਨੇ, ਅਸੀਂ ਪਛਾਣੀਏ ਗੁਰਮੁਖ ਕੌਣ ਅਤੇ ਮਨਮੁੱਖ ਕੌਣ ਹੈ, ਦੱਸੋ। ਕਰਨਾ ਕਰਹੋ ਉਚਾਰਹੋ ਤੇਈ, ਤੇ ਕਿਰਪਾ ਕਰਕੇ ਮਹਾਰਾਜ ਉਚਾਰਨ ਕਰਕੇ ਸਨ ਉਹਨਾਂ ਦੇ ਲੱਛਣ ਨਿਸ਼ਾਨੀਆਂ ਸਮਝਾਓ, ਸੁਣ ਕੇ ਸ੍ਰੀ ਗੁਰ ਗਿਰਾ ਅਲਾਈ, ਸੁਣ ਕੇ ਮੇਰੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਇਉਂ ਬਾਣੀ ਅਲਾਈ ਬੋਲੇ ਹਨ, ਕਲ ਮਲ ਤੇ ਜਿਨ ਕੰਡ ਫਿਰਾਈ, ਕਲ ਮਲ ਜੋ ਪਾਪ ਨੇ, ਪਾਪਾਂ ਵੱਲ ਜਿਹਨਾਂ ਨੇ ਪਿੰਡ ਪਿੱਠ ਮੋੜ ਲਈ ਆ, ਕੰਢ ਕਰ ਦਿੱਤੀ ਪਾਪਾਂ, ਵੀ ਪਾਪ ਨਹੀਂ ਕੋਈ ਕਰਨਾ ਹੈ, ਸੋ ਕ੍ਰਿਤ ਸਾ ਮੋਹੇ ਸਾਖੀ ਬ੍ਰਿਤ ਕੋ, ਤੋ ਜਿਹਨਾਂ ਨੇ ਸੋਹਣੀ ਸਮ ਜਿਹੜੀ ਸੁਕ੍ਰਿਤ ਪੁੰਨ ਭਾਵ ਪੁੰਨ ਕਰਮਾਂ ਤੋਂ ਕਦੇ ਵੀ ਉਹ ਪਿੱਠ ਨਹੀਂ ਮੋੜਦੇ, ਮਾੜੇ ਕਰਮਾਂ ਤੋਂ ਉਹ ਕੰਢ ਦੇ ਦਿੰਦੇ ਆ ਅਤੇ ਮੂੰਹ ਮੋੜ ਲੈਂਦੇ ਨੇ, ਅਤੇ ਪੁੰਨ ਕਰਮ ਸੁਕ੍ਰਿਤ ਜਿਹੜੀ ਹੈ ਉਹਨਾਂ ਵੱਲ ਸਨਮੁਖ ਰਹਿੰਦੇ ਹਨ। ਸੁਣਹਿ ਸ਼ਬਦ ਗੁਰ ਥਿਤ ਕਰ ਚਿੱਤ ਕੋ, ਤੇ ਗੁਰੂ ਦਾ ਸ਼ਬਦ ਸੁਣਦੇ ਨੇ ਚਿੱਤ ਨੂੰ ਟਕਾ ਕੇ, ਮਨ ਦੀ ਇਕਾਗਰਤਾ ਦੇ ਸਹਿਤ ਗੁਰੂ ਦੇ ਸ਼ਬਦ ਨੂੰ ਸੁਣਦੇ ਆ। ਲਛਣ ਚਤੁਰ ਅਪਰ ਹੈ ਜੋਏ, ਤੇ ਬਾਕੀ ਕਹਿੰਦੇ ਇਹ ਤਾਂ ਨਾ ਸ਼ਬਦ ਨੂੰ ਸੁਣਨਾ ਮਨ ਨੂੰ ਟਕਾ ਕੇ, ਤੇ ਕਹਿੰਦੇ ਚਾਰ ਲੱਛਣ ਹੋਰ ਨੇ, ਤੋ ਉਹ ਤੁਹਾਨੂੰ ਜਿਹੜੇ ਅਸੀਂ ਸਮਝਾਉਂਦੇ ਹਾਂ। ਸੁਣਹੋ ਪ੍ਰੀਤ ਕਰ ਉਚਰੈ ਸੋਏ, ਤੋ ਕਹਿੰਦੇ ਅਸੀਂ ਉਚਾਰਨ ਕਰਦੇ ਹਾਂ, ਉਹ ਗੁਰਮੁਖਾਂ ਦੇ ਜਿਹੜੇ ਚਾਰ ਲੱਛਣ ਹੋ ਰਿਹਾ ਹੈ ਉਹ ਤੁਹਾਨੂੰ ਸੁਣਾਉਂਦੇ ਆ, ਮਨ ਨੂੰ ਟਕਾ ਕਰਕੇ ਸ਼ਬਦ ਨੂੰ ਪੜ੍ਹਨਾ ਸੁਣਨਾ, ਅਤੇ ਚਾਰ ਨਿਸ਼ਾਨੀਆਂ ਤੁਹਾਨੂੰ ਹੋਰ ਦੱਸਦੇ ਹਾਂ ਜਿਸ ਤੋਂ ਪਛਾਣ ਹੋ ਜੂ ਵੀ ਇਹ ਜੀਵਨ ਗੁਰਮੁਖ ਹੈ। ਅਗਲੇ ਸਮੇਂ 'ਚ ਹੁਣ ਆਪਾਂ ਸਰਵਣ ਕਰਾਂਗੇ, ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਨੂੰ ਆਪਣੇ ਸਨਮੁੱਖ ਅਤੇ ਗੁਰਮੁਖ ਬਣਾਉਣ, ਜਿਹਦੇ ਸਦਕੇ ਲੋਕ ਸੁਖੀ ਹੈ ਪਰਲੋਕ ਸੁਹੇਲੇ, ਨਾਨਕ ਹਰ ਪ੍ਰਵਿਆਪੇ ਮੇਲੇ ਦੀਆਂ ਬਰਕਤਾਂ ਦੇ ਪਾਤਰ ਬਣੀਏ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਦੇਹੋ ਸੱਜਣ ਅਸੀਂ ਸੁਣੀਆਂ, ਯਹੋਵਾ ਸਾਹਿਬ ਸੋ ਮੇਲ ਦੀ ਦਾਤ ਪ੍ਰਾਪਤ ਹੋਵੇ। ਸੋ ਕ੍ਰਿਤ ਸਾ ਮੋਹੇ ਸਾਖੀ ਬ੍ਰਿਤ ਕੋ, ਸੁਣਹਿ ਸ਼ਬਦ ਗੁਰ ਥਿਤ ਕਰ ਚਿੱਤ ਕੋ, ਲਛਣ ਚਤੁਰ ਅਪਰ ਹੈ ਜੋਏ, ਸੁਣਹੋ ਪ੍ਰੀਤ ਕਰ ਉਚਰੈ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।